ਰੇਲ ਚਲਾਉਣ ਵਾਲਾ ਡਰਾਈਵਰ ਵੀ ਹੈਰਾਨ ਸੀ ਵੀ ਰੇਲ ਆਪਣੇ ਆਪ ਕਿਵੇਂ ਰੁਕ ਗਈ। ਤੋ ਸੰਗਤ ਨੇ ਆਪਣਾ ਪ੍ਰਣ ਪੂਰਾ ਕੀਤਾ, ਉਹਨਾਂ ਕੈਦੀ ਸਿੱਖਾਂ ਨੂੰ ਭੋਜਨ ਛਕਾਇਆ। ਉਹ ਸਾਕਾ ਪੰਜਾ ਸਾਹਿਬ ਅੱਜ ਦੇ ਦਿਨ ਉਹਨਾਂ ਸਮੂਹ ਸ਼ਹੀਦਾਂ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ ਹੈ, ਨਮਸਕਾਰ ਹੈ। ਲੜੀਵਾਰ ਕਥਾ ਆਪ ਜੀ ਸਰਵਣ ਕਰ ਰਹੇ ਹੋ। ਸਤਿਗੁਰੂ ਜੀ ਇਲਾਹਾਬਾਦ ਪਹੁੰਚੇ ਨੇ ਨੌਵੇਂ ਪਾਤਸ਼ਾਹ। ਇਲਾਹਾਬਾਦ ਦੀ ਸੰਗਤ ਨੇ ਬੇਨਤੀ ਕੀਤੀ, ਸਤਿਗੁਰੂ ਜੀ ਇੱਥੇ ਸਾਡੇ ਕੋਲ ਕੁਝ ਦਿਨ ਉਤਾਰਾ ਰੱਖੋ। ਇੱਕ ਸੁੰਦਰ ਹਵੇਲੀ ਦੀ ਸਾਫ਼ ਸਫਾਈ ਕੀਤੀ ਹੈ, ਉਸ ਹਵੇਲੀ 'ਚ ਮਹਾਰਾਜ ਜੀ ਦਾ ਉਤਾਰਾ ਕਰਵਾਇਆ। ਸਤਿਕਾਰਯੋਗ ਮਾਤਾ ਨਾਨਕੀ ਜੀ ਨੇ ਬੇਨਤੀ ਕੀਤੀ, ਲਾਲ ਜੀ ਤੁਹਾਡੇ ਪਿਤਾ ਜੀ ਦੇ ਬਚਨ ਸਨ ਕਿ ਆਪ ਜੀ ਦੇ ਗ੍ਰਹਿ ਵਿਖੇ ਸੂਰਬੀਰ ਤੇਜਸਵੀ ਪੁੱਤਰ ਦਾ ਜਨਮ ਹੋਣਾ, ਉਹ ਬਚਨ ਕਦੋਂ ਪੂਰੇ ਹੋਣਗੇ? ਮੇਰੇ ਮਨ ਦੀ ਰੀਝ ਹੈ ਮੈਂ ਆਪ ਜੀ ਦੇ ਪੁੱਤਰ ਨੂੰ ਆਪਣੀ ਗੋਦ 'ਚ ਖਿਡਾਵਾਂ। ਸਤਿਗੁਰਾਂ ਨੇ ਆਖਿਆ, ਮਾਤਾ ਜੀ ਤੁਹਾਡੀ ਇੱਛਾ ਕਰਤਾਰ ਦੇ ਅਧੀਨ ਹੈ, ਕਰਤਾਰ ਅੱਗੇ ਬੇਨਤੀਆਂ ਕਰੋ, ਬੜੀ ਜਲਦੀ ਤੁਹਾਡੀ ਆਸ ਪੂਰਨ ਹੋਵੇਗੀ। ਇੱਧਰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੁਸ਼ਟ ਦਮਨ ਦੇ ਰੂਪ ਵਿੱਚ ਸ੍ਰੀ ਹੇਮਕੁੰਟ ਸਾਹਿਬ ਵਿਖੇ ਭਾਰੀ ਤਪੱਸਿਆ ਵਿੱਚ ਵਲੀਨ ਹਨ, ਮਹਾਕਾਲ ਕਾਲਕਾ ਰਾਧੀ ਐਸੀ ਅਵਸਥਾ ਦੇ ਵਿੱਚ ਇੱਕਮਿੱਕ ਹਨ। ਇਹ ਬਿਦ ਕਰਤ ਤਪੱਸਿਆ ਭਇਓ, ਦੁਵੈਤੇ ਏਕ ਰੂਪ ਹੋਵੈ ਗਇਓ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਪੂਰਵ ਜਨਮ ਦੀ ਤਪੱਸਿਆ ਦੀ ਕਥਾ ਮਹਾਕਵੀ ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸੁਣਾਉਣ ਲੱਗੇ ਹਨ। ਆਓ ਮਨ ਬਿਰਤੀਆਂ ਇਕਾਗਰ ਕਰੀਏ, ਸੁਰਤ ਲੈ ਚੱਲੀਏ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਾਂ। ਆਪਣਾ ਧਿਆਨ ਆਪਣੀ ਸੁਰਤ ਕਲਗੀਧਰ ਪਾਤਸ਼ਾਹ ਦੀ ਤਪੋ ਭੂਮੀ ਤਪ ਸਥਾਨ ਦਾ ਧਿਆਨ ਧਾਰਦਿਆਂ, ਗੁਰੂ ਕਲਗੀਧਰ ਦਾ ਧਿਆਨ ਧਾਰਦਿਆਂ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਪੂਰਬ ਤਪੱਸਿਆ ਕਰਨ ਕੇ ਕਹੋ ਕਥਾ ਗੁਰਪੂਰ। ਮਹਾਕਵੀ ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸਾਨੂੰ ਸਾਰਿਆਂ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ, ਸੰਗਤ ਜੀ ਸੁਣੋ। ਹੁਣ ਮੈਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੋ ਪੂਰਨ ਸਤਿਗੁਰੂ ਹਨ, ਤਿਨ੍ਹਾਂ ਦੇ ਪੂਰਬਲੇ ਜਨਮ ਵਿਖੇ ਜੋ ਤਪੱਸਿਆ ਕਰਨੇ ਦੀ ਕਥਾ ਹੈ, ਉਹ ਮੈਂ ਆਪ ਜੀ ਨੂੰ ਸੁਣਾਉਂਦਾ ਹਾਂ। ਆਪ ਜੀ ਪਿਆਰ ਸਹਿਤ ਸਰਵਣ ਕਰੋ। ਪੂਰਬ ਕਰ ਹਾਂ ਅੰਤ ਲਾਓ, ਸ੍ਰੀ ਗੁਰ ਕੀਰਤ ਪੂਰ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੀ ਜਿਤਨੀ ਕੀਰਤੀ ਹੈ, ਉਹ ਕੀਰਤੀ ਨਾਲ ਭਰੀ ਹੋਈ ਕਥਾ ਹੈ, ਉਹ ਮੈਂ ਮੁੱਢ ਤੋਂ ਅੰਤ ਤੱਕ ਵਰਣਨ ਕਰਾਂਗਾ, ਆਪ ਜੀ ਨੂੰ ਸਰਵਣ ਕਰਾਵਾਂਗਾ। ਚਾਪੇ ਮੁਨੀ ਬੇਸ਼ ਤਰ ਸ੍ਰੀ ਪ੍ਰਭ ਆਪਹਿ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਕਿਵੇਂ ਮੁਨੀ ਦਾ ਬੇਸ ਧਾਰਨ ਕਰਕੇ ਦੁਸ਼ਟ ਦਮਨ ਦੇ ਰੂਪ ਵਿੱਚ ਸ੍ਰੀ ਹੇਮਕੁੰਡ ਸਾਹਿਬ ਦੇ ਪਰਬਤ ਤੇ ਭਾਰੀ ਤਪੱਸਿਆ ਕਰਦੇ ਹਨ। ਅਨਕ ਪ੍ਰਕਾਰ ਤਪਨ ਕੋ ਤਾਪ ਹੈ। ਕਹਿੰਦੇ ਜੋ ਦੁਸ਼ਟ ਦਮਨ ਦਾ ਰੂਪ ਹੈ ਉਹ ਪਰਮੇਸ਼ਰ ਦਾ ਹੀ ਰੂਪ ਹੈ, ਪਰਮੇਸ਼ਰ ਨੇ ਹੀ ਮੁਨੀ ਦਾ ਰੂਪ ਧਾਰਨ ਕੀਤਾ ਹੈ। ਔਰ ਜਿੱਥੇ ਹੇਮਕੁੰਟ ਸਾਹਿਬ ਨਾਮਕ ਪਰਬਤ ਹੈ ਉੱਥੇ ਬਹਿ ਕੇ ਭਾਰੀ ਤਪੱਸਿਆ ਕਰਦੇ ਅਨੇਕ ਪ੍ਰਕਾਰ ਨਾਲ। ਹੇਮਕੁੰਟ ਪਰਬਤ ਵਿਸਤਾਰਾ। ਸੰਗਤ ਜੀ, ਹੇਮਕੁੰਟ ਸਾਹਿਬ ਦਾ ਜੋ ਪਰਬਤ ਹੈ,
ਹੇਮਕੁੰਡ ਸਾਹਿਬ ਦਾ ਜਿਹੜਾ ਇਲਾਕਾ ਇਹਦਾ ਬੜਾ ਵੱਡਾ ਵਿਸਥਾਰ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਭਾਈ ਸਾਹਿਬ ਨੇ ਜਦੋਂ ਇਹ ਕਥਾ ਲਿਖੀ ਹੈ ਭਾਈ ਸੰਤੋਖ ਸਿੰਘ ਜੀ ਨੇ, ਉਸ ਵੇਲੇ ਹਾਲੇ ਹੇਮਕੁੰਡ ਸਾਹਿਬ ਵਾਲੀ ਜਗ੍ਹਾ ਪ੍ਰਗਟ ਨਹੀਂ ਸੀ ਹੋਈ, ਕਿਉਂਕਿ ਬਾਬਾ ਮੋਦਨ ਸਿੰਘ ਜੀ ਨੇ ਬਾਅਦ ਵਿੱਚ ਇਹ ਸਥਾਨ ਪ੍ਰਗਟ ਕੀਤਾ ਹੈ, ਬੜੀ ਮਿਹਨਤ ਕਰਕੇ ਘਾਲਣਾ ਘਾਲ ਕੇ। ਪਰ ਭਾਈ ਸਾਹਿਬ ਜੀ ਨੇ ਆਪਣੇ ਅਨੁਭਵ ਦੇ ਵਿੱਚ ਉਹ ਸਾਰੀ ਧਰਤੀ ਨੂੰ ਵੇਖਿਆ, ਉਹ ਸਾਰੀ ਜਗ੍ਹਾ ਦੇ ਦਰਸ਼ਨ ਕੀਤੇ ਨੇ, ਔਰ ਐਸੇ ਕਮਾਲ ਦਾ ਵਰਣਨ ਕੀਤਾ ਉਹ ਸਾਰੀ ਜਗ੍ਹਾ ਦਾ ਵੀ ਅੱਗੇ ਕਥਾ ਆ ਰਹੀ ਹੈ ਵੀ ਇੰਨੇ ਦਰਖਤ ਵੀ ਉਹ ਦਰਖਤਾਂ ਦੇ ਨਾਂ ਭਾਈ ਸਾਹਿਬ ਲਿਖ ਰਹੇ ਨੇ ਵੀ ਅੱਜ ਕੱਲ੍ਹ ਤਾਂ ਸ਼ਾਇਦ ਬਹੁਤ ਮੁਸ਼ਕਲ ਨਾਲ ਹੀ ਕੋਈ ਐਸਾ ਹੋਵੇ ਜਿਹਨੂੰ ਨਾ ਸਾਰੇ ਦਰਖਤਾਂ ਦਾ ਗਿਆਨ ਹੋਵੇ ਵੀ ਕਿਹੜੀ ਕਿਹੜੀ ਕਿਸਮ ਦੇ ਦਰਖਤ ਨੇ, ਵੀ ਕਿਹੜੀ ਕਿਹੜੀ ਲੱਕੜੀ ਆ ਉੱਥੇ ਖੜੀ ਹੋਈ। ਮੈਂ ਵੀ ਪੜ੍ਹ ਕੇ ਹੈਰਾਨ ਹੋ ਰਿਹਾ ਸੀ। ਸੋ ਭਾਈ ਸਾਹਿਬ ਆਪਣੇ ਅਨੁਭਵ ਦੇ ਵਿੱਚੋਂ ਸਾਰੀ ਧਰਤੀ ਦੇ ਦਰਸ਼ਨ ਕਰ ਰਹੇ ਨੇ, ਕਿਉਂਕਿ ਜਿਹੜੀ ਅਨੁਭਵ ਦੀ ਬਾਤ ਹੁੰਦੀ ਹੈ ਨਾ, ਭਾਈ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ, ਉਹ ਪਾਰਸ ਦੀ ਕਣੀ ਹੁੰਦੀ ਹੈ, ਪਾਰਸ ਦੀ ਕਣੀ ਦੇ ਸਮਾਨ ਹੁੰਦਾ ਅਨੁਭਵ ਦਾ ਜਿਹੜਾ ਗਿਆਨ ਹੁੰਦਾ ਹੈ। ਸੋ ਭਾਈ ਸਾਹਿਬ ਜੀ ਦੇ ਅੰਦਰ ਇਹ ਅਨੁਭਵ ਪ੍ਰਕਾਸ਼ ਹੋ ਰਿਹਾ ਉਹ ਸਾਰੀ ਜਗ੍ਹਾ ਦਾ। ਕਹਿਣ ਲੱਗੇ ਜੋ ਹੇਮਕੁੰਟ ਸਾਹਿਬ ਦਾ ਵੱਡਾ ਭਾਰੀ ਵਿਸਥਾਰ ਹੈ, ਚਰਨੇ ਚਰਹੇ ਅਨੇਕ ਪ੍ਰਕਾਰਾ, ਜਿੱਥੇ ਅਨੇਕਾਂ ਪ੍ਰਕਾਰ ਦੇ ਝਰਨੇ ਵਹਿੰਦੇ ਹਨ, ਅਨੇਕਾਂ ਤਰ੍ਹਾਂ ਦੇ ਝਰਨੇ ਜਿਹੜੇ ਨੇ ਛੰਮ ਛੰਮ ਵਗਦੇ, ਉਹਨਾਂ ਦਾ ਪਾਣੀ ਬੜਾ ਨਿਰਮਲ ਹੈ। ਆਪ ਜੀ ਵਿੱਚੋਂ ਜਿਹਨਾਂ ਸੰਗਤਾਂ ਨੇ ਹੇਮਕੁੰਟ ਸਾਹਿਬ ਦੇ ਦਰਸ਼ਨ ਕੀਤੇ ਨੇ, ਉਹਨਾਂ ਨੂੰ ਉਹ ਸਾਰਾ ਦ੍ਰਿਸ਼ ਚੇਤੇ ਆ ਜਾਂਦਾ ਹੋਣਾ ਵੀ ਰਸਤੇ 'ਚ ਅਨੇਕਾਂ ਹੀ ਝਰਨੇ ਜਿਹੜੇ ਨੇ ਉਹ ਪਹਾੜਾਂ ਦੇ ਸਿਖਰਾਂ ਤੋਂ ਡਿੱਗਦੇ ਹਨ। ਨਿਸਬਾ ਸੁਰਜਨ ਮਹਿ ਧੁਨ ਪਾਰੇ, ਜਦੋਂ ਝਰਨੇ ਚੱਲਦੇ ਨੇ ਰਾਤ ਦਿਨ ਉਹਨਾਂ ਝਰਨਿਆਂ ਦੇ ਚੱਲਣ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਪਾਣੀ ਜਦੋਂ ਡਿੱਗਦਾ ਹੈ ਪਹਾੜ ਤੋਂ ਜਾਂ ਕਿਸੇ ਪਹਾੜ ਦੀ ਕੰਧਰਾ ਵਿੱਚੋਂ ਝਰਨਾ ਨਿਕਲਦਾ ਹੈ ਤੇ ਉਸ ਪਾਣੀ ਦੀ ਆਵਾਜ਼ ਵੀ ਆਉਂਦੀ ਹੈ ਬੜੀ ਗੰਭੀਰ। ਸੁੰਦਰ ਬਿਮਲ ਪ੍ਰਵਾਹਤ ਬਾਰੇ, ਉਹਦਾ ਜਿਹੜਾ ਪਾਣੀ ਹੈ ਝਰਨਿਆਂ ਦਾ ਉਹਦਾ ਪ੍ਰਵਾਹ ਬੜਾ ਸੁੰਦਰ ਹੈ, ਪਰ ਪਾਣੀ ਬੜਾ ਬਿਮਲ ਹੈ। ਵੀ ਜੇ ਕਹਿ ਲਈਏ ਵੀ ਦੁਨੀਆਂ ਦਾ ਸਭ ਤੋਂ ਸ੍ਰੇਸ਼ਟ ਜਲ ਜਿਹੜਾ ਪਾਣੀ ਹੈ ਉਹ ਇਹਨਾਂ ਪਹਾੜਾਂ ਦੇ ਵਿੱਚੋਂ ਦੀ ਨਿਕਲਦਾ ਹੈ, ਜਿਹੜਾ ਸਭ ਤੋਂ ਸ੍ਰੇਸ਼ਟ ਹੈ, ਜਿਸ ਨੂੰ ਪੀਂਦਿਆਂ ਸਰੀਰ ਦੇ ਵਿੱਚ ਸੁੱਖ ਵਰਤਦਾ ਹੈ, ਅਨੇਕਾਂ ਬਿਮਾਰੀਆਂ ਰੋਗ ਕੱਟੇ ਜਾਂਦੇ ਨੇ, ਕਿਉਂਕਿ ਕਈ ਜੜੀਆਂ ਬੂਟੀਆਂ ਦੇ ਨਾਲ ਖਹਿ ਕੇ ਉਹ ਪਾਣੀ ਚੱਲ ਕੇ ਆਉਂਦਾ, ਉਹਦੇ 'ਚ ਕਈ ਤਰ੍ਹਾਂ ਦੇ ਕੁਦਰਤੀ ਤੱਤ ਨੇ। ਕਹਿੰਦੇ ਬੜਾ ਬਿਮਲ ਤੇ ਸੁੰਦਰ ਜਲ ਹੈ। ਕਹੋਂ ਬੇਗ ਸੋਤਲ ਹੈ ਸਜੋਰ, ਕਹਿੰਦੇ ਕਿਤੇ ਕਿਤੇ ਉਹ ਝਰਨੇ ਜਿਹੜੇ ਨੇ ਬੜੇ ਵੇਗ ਨਾਲ ਬੜੀ ਤੇਜ਼ੀ ਨਾਲ ਪੂਰੇ ਜ਼ੋਰ ਤੇ ਤਾਣ ਨਾਲ ਵਗਦੇ ਹਨ। ਕਹੋ ਪ੍ਰਮਕਾ ਪਰਹੇ ਬਲੋਰ, ਕਹਿੰਦੇ ਕਿਤੇ ਕਿਤੇ ਉਹ ਪਾਣੀ ਦੀਆਂ ਜਿਹੜੀਆਂ ਪਾਣੀ ਦਾ ਭਰਮਣ ਘੇਰੀਆਂ ਪਈਆਂ ਹੋਈਆਂ ਏਦਾਂ ਜਾਪਦਾ, ਕਹਿੰਦੇ ਜਿਵੇਂ ਬਿਲੌਰ ਦੀਆਂ ਮਣੀਆਂ ਜਿਹੜੀਆਂ ਨੇ ਉੱਜਲ ਰੰਗ ਦੀਆਂ ਉਹ ਚਮਕਦੀਆਂ ਹੋਣ। ਫਟਕ ਸਮਾਨ ਸਵੱਛ ਜਲ ਸੁੰਦਰ, ਕਦੇ ਤੁਸੀਂ ਫਟਕ ਦੀ ਮਣੀ ਵੇਖੀ ਹੋਵੇ ਉਹ ਬੜੀ ਚਿੱਟੇ ਰੰਗ ਦੀ ਸਫੇਦ ਉੱਜਲ ਹੁੰਦੀ ਹੈ, ਕਹਿੰਦੇ ਸਫਟਕ ਦੀ ਮਣੀ ਦੇ ਸਮਾਨ ਇਹਨਾਂ ਝਰਨਿਆਂ ਦਾ ਪਾਣੀ ਹੈ, ਬੜਾ ਹੀ ਸਾਫ ਤੇ ਸਵੱਛ ਹੈ। ਨਾਰੇ ਬਹਿ ਮੀਨ ਗਨ ਅੰਦਰ, ਬਹੁਤ ਸਾਰੇ ਜਿਹੜੇ ਦਰਿਆ ਨਾਲੇ ਨੇ ਨਾ ਉਹ ਪਹਾੜਾਂ ਦੇ ਵਿੱਚੋਂ, ਕਿਉਂਕਿ ਉਹਨਾਂ ਪਹਾੜਾਂ ਦੇ ਵਿੱਚੋਂ ਪਾਣੀ ਦੇ ਸੋਮੇ ਫੁੱਟਦੇ ਹੈ, ਤੇ ਕਹਿੰਦੇ ਉਹ ਪਾਣੀ ਦੇ ਜਿਹੜੇ ਨਾਲੇ ਚੱਲਦੇ ਨੇ ਉਹਨਾਂ ਨਾਲਿਆਂ ਵਿੱਚ ਬਹੁਤ ਸਾਰੀਆਂ ਮੱਛੀਆਂ ਜਿਹੜੀਆਂ ਨੇ ਉਹ ਫਿਰਦੀਆਂ ਦਿਸਦੀਆਂ ਹਨ। ਕਹੋ ਫੇਨ ਉਹ ਜਲ ਬਿਦਰੋ ਰੰਗ, ਕਈ ਥਾਵਾਂ ਤੇ ਪਾਣੀ ਜਦੋਂ ਜ਼ੋਰ ਨਾਲ ਪੈਂਦਾ ਧਾਰ ਬਣ ਕੇ ਉੱਥੇ ਝੱਗ ਪੈਦਾ ਹੁੰਦਾ, ਉਹ ਜਿਹੜਾ ਝੱਗ ਹੈ ਉਹ ਚਿੱਟੇ ਰੰਗ ਦਾ ਬੜਾ ਹੀ ਸਵੱਛ ਦਿਸਦਾ ਹੈ। ਕਿਤ ਸੁਨਿਯਤ ਧੁਨ ਦੂਰ ਹੈ ਦੂਰੰ, ਕਹਿੰਦੇ ਕਈ ਥਾਵਾਂ ਤੇ ਉਹ ਆਵਾਜ਼ ਬੜੀ ਦੂਰ ਸੁਣਾਈ ਦਿੰਦੀ ਹੈ ਪਾਣੀ ਦੇ ਝਰਨੇ ਦੇ ਚੱਲਣ ਦੀ, ਤੇ ਕਈ ਥਾਵਾਂ ਤੇ ਬਿਲਕੁਲ ਨੇੜੇ ਸੁਣਾਈ ਦਿੰਦੀ ਹੈ। ਅਨਕ ਧਾਤ ਤੇ ਚਿੱਤਰਤ ਗਿਰਵਰ, ਜਿਹੜੇ ਪਹਾੜ ਨੇ
ਉਹ ਅਨੇਕਾਂ ਪ੍ਰਕਾਰ ਦੀਆਂ ਧਾਤਾਂ ਦੇ ਨਾਲ ਚਿਤ੍ਰਿਤ ਹਨ। ਪੇਤ ਰਕਤ ਅੰਜਨ ਕੇ ਸਮਸਰ, ਕਹਿੰਦੇ ਕਿਤੇ ਤਾਂ ਉਹ ਪਹਾੜ ਪੀਲੇ ਰੰਗ ਦੇ ਨੇ, ਕਈ ਪਹਾੜ ਜਿਹੜੇ ਨੇ ਉਹ ਲਾਲ ਰੰਗ ਦੇ ਨੇ, ਕਈ ਪਹਾੜ ਕਾਲੇ ਰੰਗ ਦੇ ਨੇ, ਜਿਵੇਂ ਸੁਰਮਾ ਹੁੰਦਾ ਨਾ ਨੇਤਰਾਂ ਚ ਪਾਉਣ ਵਾਲਾ ਅੰਜਨ, ਉਹਦੇ ਰੰਗ ਦੇ ਕਈ ਪਹਾੜ ਨੇ। ਜਦੋਂ ਤੁਸੀਂ ਜਾਓ ਰੰਗ ਰੰਗ ਦੇ ਪਹਾੜ ਨੇ, ਕਿਤੇ ਲਾਲ ਰੰਗ ਦੇ ਨੇ, ਕਿਤੇ ਪੀਲੇ ਰੰਗ ਦੇ ਨੇ, ਕਿਤੇ ਐਨ ਕਾਲੇ ਸ਼ਾਹ ਪਹਾੜ ਖੜੇ ਹਨ। ਦੁਰਬਾਸਮ ਬੈ ਡੋਰਜ ਜਹਿਵਾ, ਉਹਨਾਂ ਪਹਾੜਾਂ ਦੇ ਨਾਲ ਜਿਹੜਾ ਦੂਰਬਾ ਹੈ ਨਾ, ਜਿਹਨੂੰ ਆਪਾਂ ਦੂਬੜਾ ਵੀ ਕਹਿ ਦਿੰਦੇ ਹਾਂ, ਉਹਦੀਆਂ ਜਿਹੜੀਆਂ ਤਰੇੜਾਂ ਨੇ ਨਾ ਘਾਹ ਦੀਆਂ, ਉਹ ਲਮਕਦੀਆਂ ਦਿਸਦੀਆਂ ਨੇ ਪਹਾੜਾਂ ਦੇ ਨਾਲ। ਤੇ ਉਹ ਜਿਹੜੀਆਂ ਦੂਰਬੇ ਦੀਆਂ ਲੰਮੀਆਂ ਲੰਮੀਆਂ ਤਰੇੜਾਂ ਘਾਹ ਦੀਆਂ, ਖੱਬਲ ਘਾਹ ਦੀਆਂ ਜਾਂ ਦੂਬੜੇ ਦੀਆਂ, ਉਹ ਏਦਾਂ ਜਾਪਦੀਆਂ ਨੇ ਮਾਨੋ ਜਿਵੇਂ ਹਰੇ ਰੰਗ ਦੀਆਂ ਮਣੀਆਂ ਚਮਕਦੀਆਂ ਹੁਣ ਪਹਾੜਾਂ ਤੇ। ਇਹ ਕੁਦਰਤ ਦਾ ਰੰਗ ਹੈ, ਕੁਦਰਤ ਦੇ ਰੰਗ ਭਾਈ ਸਾਹਿਬ ਵਰਣਨ ਕਰ ਰਹੇ ਨੇ। ਇਸੇ ਕੁਦਰਤ ਨੂੰ ਵੇਖ ਕੇ ਪਾਤਸ਼ਾਹ ਨੇ ਕਿਹਾ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਹੇ ਵਾਹਿਗੁਰੂ, ਇਸ ਕੁਦਰਤ ਚ ਵਸਦਾ ਮੈਂ, ਤੇਰੇ ਤੋਂ ਬਲਿਹਾਰ ਜਾਂਦਾ ਹਾਂ। ਉਹ ਹਰੇ ਰੰਗ ਦੀਆਂ ਜਿਹੜੀਆਂ ਤਰੇੜਾਂ ਨੇ ਘਾਹ ਦੀਆਂ, ਉਹ ਏਦਾਂ ਜਾਪਦੀਆਂ ਨੇ ਪਹਾੜਾਂ ਤੇ ਲਟਕਦੀਆਂ ਹੋਈਆਂ, ਮਾਨੋ ਜਿਵੇਂ ਹਰੇ ਰੰਗ ਦੀਆਂ ਮਣੀਆਂ ਚਮਕਦੀਆਂ ਹੋਣ। ਅਨਕ ਪਾਤ ਕੇ ਔਸ਼ਧ ਤਹਿਵਾ, ਅਨੇਕਾਂ ਪ੍ਰਕਾਰ ਦੀਆਂ ਔਸ਼ਧੀਆਂ ਨੇ ਉੱਥੇ, ਜਿਹਨਾਂ ਨੂੰ ਜੜੀਆਂ ਬੂਟੀਆਂ ਕਹਿੰਦੇ। ਕਹਿੰਦੇ ਅਨੇਕਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹਨ ਉਹਨਾਂ ਪਹਾੜਾਂ ਵਿੱਚ। ਸੁੰਦਰ ਥਲ ਜੈ ਅਨਕ ਪ੍ਰਕਾਰ, ਕਹਿਣ ਲੱਗੇ ਸਾਰੀਆਂ ਥਾਵਾਂ ਬੜੀਆਂ ਹੀ ਸੁੰਦਰ ਹਨ, ਅਨੇਕਾਂ ਪ੍ਰਕਾਰ ਦੀ ਸੁੰਦਰਤਾ ਹੀ ਸੁੰਦਰਤਾ ਉੱਥੇ ਦਿਸਦੀ ਹੈ। ਤੁੰਗਸ ਥੰਡਲ ਪਾਤ ਉਦਾਰਾ, ਕਈ ਥਾਵਾਂ ਤੇ ਉੱਚੀਆਂ ਉੱਚੀਆਂ ਪਹਾੜੀਆਂ ਦੀ ਨਾ ਇੱਕ ਬਰਾਬਰ ਲੰਮੀ ਕਤਾਰ ਨਜ਼ਰ ਆਉਂਦੀ ਹੈ, ਵੀ ਜਿਹੜੇ ਪਹਾੜ ਨੇ ਨਾ ਸਥੰਡਲ ਉੱਚੇ ਉੱਚੇ, ਉਹ ਕਹਿੰਦੇ ਐਨ ਇੱਕ ਸਾਰ ਬਰਾਬਰ ਉਚਾਈ ਚ ਨਜ਼ਰ ਆਉਂਦੇ ਹਨ। ਚਾਰੋਂ ਓਰ ਨੀਰ ਤਹਿ ਫਿਰਹੇ, ਉਹਨਾਂ ਦੇ ਚਾਰੇ ਪਾਸੇ ਪਾਣੀ ਫਿਰਦਾ ਦਿਸਦਾ ਹੈ। ਹਰਿਆਵਲ ਸਭ ਥਲ ਮਨ ਹਰਹੇ, ਸਾਰੇ ਪਾਸੇ ਹਰਿਆਵਲ ਹੀ ਹਰਿਆਵਲ ਹੈ, ਜਿਸ ਨੂੰ ਵੇਖ ਕੇ ਮਨ ਹਰਿਆ ਜਾਂਦਾ ਹੈ। ਫੁੱਲਨ ਬਾਰੇ ਚੌਦਿਸ ਮਾਹੇ, ਔਰ ਹੇਮਕੁੰਡ ਸਾਹਿਬ ਦੇ ਆਲੇ ਦੁਆਲੇ ਫੁੱਲਾਂ ਦੀ ਬਗੀਚੀ ਹੈ। ਇਹ ਫੁੱਲਾਂ ਦੇ ਬਾਗ ਕਿਸੇ ਮਾਲੀ ਨੇ ਨਹੀਂ ਲਾਏ, ਇਹ ਫੁੱਲਾਂ ਦੇ ਬਾਗ ਪਰਮੇਸ਼ਰ ਵੱਲੋਂ ਹੀ ਲੱਗੇ ਨੇ। ਉਹ ਫੁੱਲਾਂ ਦੀ ਘਾਟੀਆਂ ਦੀਆਂ ਪਿੱਛੇ ਜੀ ਸੋਸ਼ਲ ਮੀਡੀਆ ਤੇ ਤੁਸੀਂ ਫੋਟੋਆਂ ਵੀ ਵੇਖੀਆਂ ਹੋਣਗੀਆਂ, ਬੜਾ ਸੁੰਦਰ ਦ੍ਰਿਸ਼ ਹੁੰਦਾ, ਉਹਨਾਂ ਨੂੰ ਫੁੱਲਾਂ ਦੀ ਘਾਟੀ ਕਹਿੰਦੇ ਆ। ਕਹਿੰਦੇ ਫੁੱਲ ਹੀ ਫੁੱਲ ਹੀ ਫੁੱਲ ਖਿੜੇ ਹੋਏ ਉਹ ਨਜ਼ਰ ਆਉਂਦੇ ਹਨ। ਰੰਗ ਰੰਗ ਕੇ ਬਿਗਸੇ ਤਾਹੇ, ਇੱਕ ਰੰਗ ਦੇ ਨਹੀਂ ਕਈ ਰੰਗਾਂ ਦੇ ਫੁੱਲ ਖਿੜੇ ਹੋਏ ਨੇ। ਮਹਾ ਸੁਗੰਧਤ ਪੌਰ ਗੁੰਜਾਰਤ, ਕਈ ਫੁੱਲਾਂ ਚੋਂ ਬੜੀ ਸੁਗੰਧੀ ਵੀ ਆਉਂਦੀ ਹੈ, ਕਈ ਫੁੱਲਾਂ ਚ ਸੁਗੰਧੀ ਨਹੀਂ ਆਉਂਦੀ, ਵੇਖਣ ਨੂੰ ਸੁੰਦਰ ਨੇ ਪਰ ਕਈਆਂ ਵਿੱਚ ਬੜੀ ਭਾਰੀ ਸੁਗੰਧੀ ਆਉਂਦੀ ਹੈ, ਔਰ ਉਹਨਾਂ ਤੇ ਭੌਰੇ ਗੂੰਜ ਰਹੇ ਹਨ। ਸੀਤਲ ਮੰਦ ਬਹਿਤ ਬਰ ਮਾਰੁਤ, ਔਰ ਕਹਿੰਦੇ ਬੜੀ ਸ਼ੀਤਲ ਠੰਡੀ ਠੰਡੀ ਹਵਾ ਜਿਹੜੀ ਹੈ ਨਾ, ਤੇ ਬੜੇ ਹੌਲੇ ਹੌਲੇ ਰੁਮਕ ਰੁਮਕ ਚੱਲਦੀ ਹੈ। ਪਿਖਤ ਬਿਲੋਚਨ ਆਨੰਦ ਦਾਨੀ, ਕਹਿੰਦੇ ਜਦੋਂ ਨੇਤਰਾਂ ਨਾਲ ਇਸ ਸਾਰੇ ਨਜ਼ਾਰੇ ਨੂੰ ਵੇਖੀਦਾ ਮਨ ਚ ਬੜਾ ਭਾਰੀ ਆਨੰਦ ਪ੍ਰਾਪਤ ਹੁੰਦਾ। ਰਚਨਾ ਮਨੋਹਰ ਗੰਧਨ ਸਾਨੀ, ਬੜੀ ਮਨੋਹਰ ਰਚਨਾ ਹੈ ਇਹ ਸਾਰੀ, ਔਰ ਸੁਗੰਧੀ ਨਾਲ ਭਰੀ ਹੋਈ ਹੈ। ਉੱਥੇ ਇੱਕ ਖਾਸ ਪ੍ਰਕਾਰ ਦੀ ਮਹਿਕ ਹੈ ਜਿਹੜੀ ਸਾਰੇ ਪਾਸੇ ਸੁੰਘਣ ਵਿੱਚ ਆਉਂਦੀ ਹੈ। ਮਿਰਦਲ ਦਲਨ ਕੇ ਪਰੇ ਵਿਛਾਉਣੇ, ਤੇ ਦਰਖਤਾਂ ਦੇ ਪੱਤੇ ਟੁੱਟ ਟੁੱਟ ਕੇ ਨਾ ਜ਼ਮੀਨ ਤੇ ਉਹਨਾਂ ਦੇ ਬਿਸਤਰੇ ਬਣੇ ਹੋਏ ਨੇ, ਤੋ ਬੜੇ ਮਿਰਦੁਲ ਬੜੇ ਕੋਮਲ ਕੋਮਲ ਜੇ, ਏਦਾਂ ਜਾਪਦਾ ਵੀ ਪਰਮੇਸ਼ਰ ਨੇ ਬੜੇ ਸੋਹਣੇ ਮਖਮਲੀ ਵਿਛਾਉਣੇ ਵਿਛਾਏ ਹੋਏ ਨੇ। ਰਿਸ਼ੀ ਮੁਨੀ ਜਿਹੜੇ ਉੱਥੇ ਤਪ ਕਰਦੇ ਨੇ ਨਾ, ਉਹਨਾਂ ਦੇ ਆਰਾਮ ਵਾਸਤੇ ਮਾਨੋ ਬੜਾ ਸੋਹਣਾ ਵਿਛਾਉਣਾ ਵਾਹਿਗੁਰੂ ਨੇ ਪਰਮੇਸ਼ਰ ਨੇ ਵਿਛਾਇਆ,
ਉਹਨਾਂ ਦਰਖਤਾਂ ਦੇ ਬੜੇ ਕੂਲੇ ਕੂਲੇ ਪੱਤੇ ਟੁੱਟ ਟੁੱਟ ਕੇ ਜ਼ਮੀਨ ਤੇ ਡਿੱਗੇ ਹੋਏ ਵਿਛੇ ਹੋਏ ਇੱਦਾਂ ਜਾਪਦਾ ਜਿਵੇਂ ਕੋਈ ਵਿਛੋਣਾ ਵਿਛਾਇਆ ਹੋਵੇ। ਰਖਤ ਬਰਨ ਕੇ ਦੇਖਣ ਲਾਉਨੇ, ਕਈ ਥਾਵਾਂ ਤੇ ਉਹ ਪੱਤੇ ਹਰੇ ਰੰਗ ਦੇ ਨੇ ਔਰ ਕਈ ਦਰਖਤਾਂ ਦੇ ਪੱਤੇ ਲਾਲ ਰੰਗ ਦੇ ਹਨ, ਵੇਖਣ ਚ ਨਜ਼ਰ ਆਉਂਦੇ ਨੇ। ਫਲ ਮਧੁਰੇ ਬਹੁ ਸਵਾਦ ਬਿਸਾਲੇ, ਕਹਿੰਦੇ ਬੜੇ ਮਿੱਠੇ ਮਿੱਠੇ ਫਲ ਉਹ ਲੱਗੇ ਹੋਏ ਨੇ, ਉਹਨਾਂ ਦਾ ਬੜਾ ਭਾਰੀ ਸਵਾਦ ਹੈ, ਰਸ ਹੈ। ਅਲ ਬਾਲਤ ਤਰ ਥਲ ਜਲ ਚਾਲੇ, ਔਰ ਉਹਨਾਂ ਦਰਖਤਾਂ ਦੇ ਜਿਹੜੇ ਤਣੇ ਨੇ ਉਹਨਾਂ ਵਿੱਚ ਪਾਣੀ ਸਿੰਚਿਆ ਹੋਇਆ, ਕੁਦਰਤ ਉਹਨਾਂ ਸਾਰਿਆਂ ਨੂੰ ਜਲ ਵਰਤਾ ਰਹੀ ਹੈ। ਉਹ ਦਰਖਤ ਫੁੱਲ ਬਗੀਚੇ ਉਹ ਪਾਣੀ ਨਾਲ ਸਿੰਚੇ ਹੋਏ ਹਨ। ਖਗ ਮਿਰਗ ਸੇਵਤ ਜਿਸ ਕੋ ਨੀਤਾ, ਔਰ ਬਹੁਤ ਸਾਰੇ ਜਿਹੜੇ ਪੰਛੀ ਨੇ ਉਹ ਉੱਥੇ ਚਹਿਕ ਰਹੇ ਹਨ ਦਰਖਤਾਂ ਤੇ, ਔਰ ਬਹੁਤ ਸਾਰੇ ਹਿਰਣ ਉਹਨਾਂ ਦੀਆਂ ਡਾਰਾਂ ਉਸ ਪਾਣੀ ਨੂੰ ਪੀਣ ਵਾਸਤੇ ਉੱਛਲ ਉੱਛਲ ਕੇ ਕਦੇ ਸੱਜੇ ਕਦੇ ਖੱਬੇ ਜਾ ਰਹੀਆਂ ਨੇ। ਸਰਬ ਜੰਤ ਤੇ ਭੈ ਸਭ ਬੀਤਾ, ਜਿੰਨੇ ਵੀ ਉੱਥੇ ਜੀਵ ਜੰਤੂ ਨੇ ਉਹਨਾਂ ਦੇ ਅੰਦਰ ਡਰ ਕੋਈ ਨਹੀਂ, ਭੈ ਕੋਈ ਨਹੀਂ ਉਹਨਾਂ ਦੇ ਅੰਦਰ, ਨਿਰਭੈ ਹੋ ਕੇ ਵਿਚਰ ਰਹੇ ਨੇ। ਕਰਹੇ ਪਰਸ ਪਰ ਆਨੰਦ ਕਨੇਰਾ, ਜਿੰਨੇ ਵੀ ਉੱਥੇ ਜੀਵ ਜੰਤੂ ਨੇ ਸਭ ਦਾ ਆਪਸੀ ਆਨੰਦ ਹੈ, ਆਪਸੀ ਮਿਲਾਪ ਹੈ। ਬੈਰ ਬਸਾਰੋ ਆਪਸ ਕੇਰਾ, ਉੱਥੇ ਤਪੱਸਿਆ ਦਾ ਇੰਨਾ ਪ੍ਰਭਾਵ ਹੈ ਦੁਸ਼ਟ ਦਮਨ ਜੀ ਦੀ ਤਪੱਸਿਆ ਦਾ ਕਿ ਜਿਹੜੇ ਉੱਥੇ ਜੀਵ ਜੰਤੂ ਇੱਕ ਦੂਜੇ ਦੇ ਵਿਰੋਧੀ ਨੇ ਨਾ ਵੈਰ ਵਾਲੇ, ਉਹਨਾਂ ਅੰਦਰੋਂ ਵੀ ਵੈਰ ਭਾਵ ਖਤਮ ਹੋ ਗਿਆ। ਹਿਰਨ ਤੇ ਸ਼ੇਰ ਇਕੱਠੇ ਪਾਣੀ ਪੀਂਦੇ ਦਿਖਾਈ ਦਿੰਦੇ ਨੇ, ਇਹੋ ਜਿਹਾ ਕਹਿਣ ਲੱਗੇ ਉੱਥੇ ਪ੍ਰਤਾਪ ਹੈ ਤਪ ਦਾ। ਬਿਰਛਨ ਕੇ ਸਭ ਹੂੰ ਬਹੁ ਖਰੇ, ਕਹਿੰਦੇ ਬਿਰਛਾਂ ਦੇ ਦਰਖਤਾਂ ਦੇ ਸਮੂਹਾਂ ਦੇ ਸਮੂਹ ਸਮੁਦਾਇਆਂ ਦੇ ਸਮੁਦਾਇ ਖੜੇ ਦਿਸਦੇ ਹਨ। ਖਰ ਸਵਾਦ ਫਲ ਦਲ ਕਲ ਹਰੇ, ਔਰ ਉਹਨਾਂ ਨੂੰ ਬੜੇ ਖਰੇ ਸਵਾਦ ਵਾਲੇ ਜਿਹੜੇ ਫਲ ਨੇ ਦਰਖਤਾਂ ਨੂੰ ਉਹ ਲੱਗੇ ਹੋਏ ਨੇ। ਸਾਲ ਸਰਲ ਬਰਦਰੇ ਕਚ ਨਾਲ, ਸਾਲ ਦੀ ਲੱਕੜ ਜਿਹੜੀ ਹੁੰਦੀ ਹੈ, ਬੜਾ ਉੱਚੇ ਉੱਚੇ ਸਾਲ ਦੇ ਦਰਖਤ ਨੇ, ਔਰ ਸਰਲ ਸਰਲ ਦਾ ਮਤਲਬ ਜਿਹਦੇ ਚ ਕੋਈ ਵਲ ਨਹੀਂ ਹੁੰਦਾ, ਜਿਹਦੇ ਚ ਕੋਈ ਟੇੜ ਨਹੀਂ ਹੁੰਦੀ, ਉਹ ਸਰਲ ਸਾਲ ਦੀ ਲੱਕੜ ਨਜ਼ਰ ਆਉਂਦੀ। ਬਦਰੀ ਬਦਰੀ ਬੇਰ ਨੂੰ ਕਹਿੰਦੇ, ਬੇਰੀਆਂ ਨੂੰ, ਬੇਰੀਆਂ ਦੇ ਬੜੇ ਝੁੰਡ ਨੇ। ਕਚਨਾਲ ਇਹ ਵੀ ਇੱਕ ਪ੍ਰਕਾਰ ਦਾ ਫਲ ਹੀ ਹੁੰਦਾ ਹੈ, ਕਹਿੰਦੇ ਉਹ ਵੀ ਉੱਥੇ ਨਜ਼ਰ ਆਉਂਦੇ ਹਨ। ਨਾਲ ਕੇਰ ਬ੍ਰਿੰਦਲ ਕ੍ਰਿਤਮਾਲ, ਨਾਰੀਅਲ ਦੇ ਬੜੇ ਬੜੇ ਉੱਚੇ ਦਰਖਤ ਨਜ਼ਰ ਆਉਂਦੇ ਹਨ, ਤੇ ਫਿਰ ਬ੍ਰਿੰਦਲ ਇਹਨੂੰ ਜਲ ਬੈਂਤ ਵੀ ਕਹਿੰਦੇ ਆ। ਫਿਰ ਇਸੇ ਤਰ੍ਹਾਂ ਕ੍ਰਿਤਮਾਲ ਅੰਬਲ ਤਾਸ ਦਾ ਇੱਕ ਦਰਖਤ ਹੁੰਦਾ, ਮੈਂ ਵੇਖੇ ਨਹੀਂ, ਮੈਂ ਤਾਂ ਕੇਵਲ ਨਾਮ ਹੀ ਵਰਣਨ ਕਰਕੇ ਦੱਸ ਰਿਹਾ ਵੀ ਅੰਬਲ ਤਾਸ ਨਾਮ ਦਾ ਇੱਕ ਦਰਖਤ, ਉਹ ਵੀ ਬਹੁਤ ਨੇ ਉੱਥੇ। ਮਾਲਕ ਪਿਚ ਫਲਰ ਹਰ ਸਾਲ, ਮਾਲਕ ਪਿਚ ਕਹਿੰਦੇ ਨੇ ਨਿੰਮ ਦੇ ਦਰਖਤਾਂ ਨੂੰ, ਕਹਿੰਦੇ ਬਹੁਤ ਸਾਰੇ ਨਿੰਮ ਦੇ ਦਰਖਤ ਵੀ ਲੱਗੇ ਹੋਏ ਨੇ। ਤੇ ਫਿਰ ਇਸੇ ਤਰ੍ਹਾਂ ਪਟਲ ਜਿਹਨੂੰ ਕਹਿੰਦੇ ਆ, ਪਟਲ ਨਾਮਾ ਬ੍ਰਿਛ ਹੈ। ਫਿਰ ਇਸੇ ਤਰ੍ਹਾਂ ਅੰਬ ਦੇ ਬਹੁਤ ਸਾਰੇ ਦਰਖਤ ਹਨ। ਸ਼ਾਲ ਮਲੇ ਪੁੰਨਾਂਗ ਵਿਸਾਲ, ਔਰ ਇਸੇ ਤਰ੍ਹਾਂ ਜਿਹਨੂੰ ਕੌੜਾ ਸਿੰਮਲ ਕਹਿੰਦੇ ਨੇ, ਸ਼ਾਲ ਮਲੀ ਉਹਨੂੰ ਕੌੜਾ ਸਿੰਮਲ ਉਹ ਲੱਗਾ ਹੋਇਆ ਹੈ। ਪੁੰਨਾਗ ਦਾ ਜਿਹੜੇ ਦਰਖਤ ਨੇ ਉਹ ਲੱਗੇ ਹੋਏ ਨੇ। ਸਿੰਧੁਕ ਤਿੰਦੁਕ ਮਧੁਰ ਤੁਮਾਲ, ਇਸੇ ਤਰ੍ਹਾਂ ਨਾਗ ਕੇਸਰ ਦੇ ਦਰਖਤ ਲੱਗੇ ਹੋਏ ਨੇ, ਇਸੇ ਤਰ੍ਹਾਂ ਚੰਪਾ ਦੇ ਜਿਹੜੇ ਫੁੱਲ ਨੇ ਉਹ ਖਿੜੇ ਹੋਏ ਹਨ, ਬਹੁਤ ਸਾਰੇ ਅੱਗੇ ਸਾਰੇ ਦਰਖਤ ਪੜਦੇ ਹਨ। ਕਦਰ ਖਦਰ ਬਟ ਨੌਕ ਤੈ ਮਾਲ, ਹਾਂਜੀ, ਕੁਲਕ ਤਿਲਕ ਚਲ ਦਲ ਸੋ ਕੰਦਬ, ਬਾਤ ਪੋਤ ਸੰਸ ਪਕ ਦੰਬ, ਖਰੇ ਮਧੂਕ ਦਾਲਕ ਹਰੇ, ਹਰੇਤ ਪਤ ਚੰਪਕ ਗੰਧ ਬਰੇ, ਬਰੇ ਲਤਾ ਇਕ ਸਾਰੇ ਜਰੇ, ਜਰੇ ਨਕਬ ਆਸ ਤਰ ਬਰ ਖਰੇ। ਇਹ ਸਾਰੇ ਜਿਹੜੇ ਦਰਖਤਾਂ ਦੇ ਨਾਂ ਹੀ ਨੇ ਉੱਪਰ, ਇਹ ਕਿਸਮਾਂ ਨੇ ਸਾਰੀਆਂ ਦਰਖਤਾਂ ਦੀਆਂ। ਕਹਿੰਦੇ ਵੀ ਇਹ ਜਿੰਨੇ ਵੀ ਦਰਖਤ ਨੇ ਕਦੇ ਸੜੇ ਨਹੀਂ, ਜਰੇ ਨਹੀਂ, ਇਹ ਸੜੇ ਨਹੀਂ ਕਦੇ, ਸੁੱਕੇ ਨਹੀਂ,
ਸਦਾ ਹੀ ਹਰੇ ਰਹਿੰਦੇ ਆ, ਇਹੋ ਜਿਹੇ ਦਰਖਤ ਹਨ। ਖਿਰਣੀ ਅਰਣੀ ਬਰਣ ਬਕੀਰਨ, ਫਲਾਂ ਦੀਆਂ ਕਿਸਮਾਂ ਚੱਲ ਪਈਆਂ ਨੇ ਅੱਗੇ ਵੀ ਫਲਦਾਰ ਦਰਖਤ। ਖਿਰਣੀਆਂ ਕਹਿੰਦੇ ਬੜੀਆਂ ਸੁੰਦਰ ਖਿਰੜੀਆਂ ਖਾਣ ਦੇ ਵਿੱਚ ਬੜੀਆਂ ਸਵਾਦੀ ਹਨ। ਉੱਧਰ ਜਾਓ ਰਸਤੇ ਦੇ ਵਿੱਚ, ਹੁਣ ਵੀ ਰਿਸ਼ੀਕੇਸ਼ ਤੋਂ ਹੀ ਅੱਗੇ ਉਹ ਖਿਰਣੀਆਂ ਦੇ ਬੂਟੇ ਆਲੇ ਦੁਆਲੇ ਤੁਹਾਨੂੰ ਨਜ਼ਰ ਹੀ ਪੈ ਜਾਂਦੇ ਹਨ। ਹਾਂਜੀ, ਸਪਤ ਕੀਰਣ ਸਪਤ ਪਰਣ ਬਿਸਤੀਰਣ, ਅਰਜਨ ਕੁੰਦ ਕੁੰਭਕਾ ਰੰਭਾ, ਰੰਭਾ ਭ੍ਰਿੰਡੀ ਸੋ ਆਚੰਬਾ, ਨੇਚਲ ਫਲ ਗੁੱਲਰ ਕਚ ਚਕਨੇਰ। ਆ ਗੁੱਲਰ, ਬੋੜ, ਪਿੱਪਲ, ਕਨੇਚ, ਇਹ ਸਾਰੇ ਦਰਖਤਾਂ ਦੇ ਨਾਂ ਹਨ। ਨੇਰ ਨੇਰ ਮੁਦ ਪਰਨ ਕਨੇਰ, ਬ੍ਰਿਖ ਵੀਰ ਬ੍ਰਿਖ ਚੈਤ ਕੀ ਬਹੇਰਾ, ਬਹੇੜੇ ਦੇ ਬਹੁਤ ਸਾਰੇ ਦਰਖਤ ਹਨ। ਹੇ ਰਾਜਨ ਦੇ ਮੋਦ ਬਡੇਰਾ, ਇਹ ਇੰਨੇ ਦਰਖਤ ਨੇ ਵੀ ਜਿਨ੍ਹਾਂ ਨੂੰ ਵੇਖ ਕੇ ਮਨ ਨੂੰ ਖੁਸ਼ੀ ਹੁੰਦੀ ਹੈ। ਕੁਟਜ ਕੁਟਨਤ ਸੀਤਾ ਬੰਜਲ, ਕਹਿੰਦੇ ਸਾਰੇ ਦਰਖਤ ਹਨ। ਜਲ ਜੁਤ ਰਾਏ ਬੇਲ ਤਰ ਮੰਜਲ, ਬੇਲਾਂ ਬੜੀਆਂ ਲੱਗੀਆਂ ਹੋਈਆਂ ਔਰ ਇਹਨਾਂ ਸਾਰਿਆਂ ਦੇ ਤਣੇ ਜਲ ਨਾਲ ਸਿੰਚੇ ਹੋਏ ਨੇ। ਤਲ ਛਿਤ ਕੇਸ ਮਾਲਤੀ ਜਾਲ, ਔਰ ਇਸੇ ਤਰ੍ਹਾਂ ਖਾਲਸਾ ਜੀ ਕੇਸੂ ਦੇ ਬੜੇ ਫੁੱਲ ਖਿੜੇ ਹੋਏ ਨੇ, ਮਾਲਤੀ ਦੇ ਫੁੱਲ ਖਿੜੇ ਹੋਏ ਨੇ। ਜਾਲ ਇੰਗ ਦੇ ਖਰੇ ਵਿਸਾਲ, ਜਾਲ ਇੰਗ ਦੀ ਕਹਿੰਦੇ ਨੇ ਜੀਆ ਪੋਤ ਪੋਤਾ, ਉਹ ਵੀ ਉੱਥੇ ਫਿਰਦੇ ਹਨ। ਹਿੰਗੋਟਾ ਮਾਲ ਕੰਗਣੀ ਇਹ ਵੀ ਖੜੇ ਦਿਸਦੇ ਹਨ। ਉਤ ਕੰਟਕ ਸੰਦਨ ਸਹਿਕਾਰ, ਔਰ ਜਿਸ ਦੇ ਕਰੋਂਦੇ ਦੇ ਬੂਟੇ ਜਿਹਨੂੰ ਕਹਿੰਦੇ ਉਤ ਕੰਟਕ, ਉਹ ਲੱਗੇ ਹੋਏ ਨੇ। ਸਮੀਸ ਸੰਬਰ ਸਾਵਰ ਸਾਰ, ਇਸੇ ਤਰ੍ਹਾਂ ਹੋਰ ਬਹੁਤ ਸਾਰੇ ਦਰਖਤ ਹਨ। ਜੰਬੂ ਰੁਚਰ ਮਾਲਤੀ ਤਾਲ, ਆਏ ਸਾਰੇ ਜੰਡ ਆਦਿਕ ਵੀ ਬਹੁਤ ਖੜੇ ਹੋਏ ਦਿਸਦੇ ਹਨ। ਤਾਲ ਭਰੇ ਸੁੰਦਰ ਜਲ ਨਾਲ, ਨੇੜੇ ਛੋਟੇ ਛੋਟੇ ਕਈ ਤਾਲ ਤਲਾਬ ਨੇ ਜਿਹੜੇ ਸੁੰਦਰ ਪਾਣੀ ਨਾਲ ਭਰੇ ਹੋਏ ਨੇ। ਦੇਵਦਾਰ ਅਮਰੂਦਕ ਸੇਵ, ਫਿਰ ਅਮਰੂਦ ਦੇ ਬਹੁਤ ਸਾਰੇ ਦਰਖਤ ਨੇ। ਦਿਓਦਾਰ, ਦਿਓਦਾਰ ਦਾ ਦਿਆਰ ਦੀ ਜਿਹੜੀ ਲੱਕੜ ਹੁੰਦੀ ਆ, ਉਹ ਦਰਖਤ ਬੜੇ ਲੱਗੇ ਹੋਏ ਨੇ, ਅਮਰੂਦ ਲੱਗੇ ਹੋਏ ਨੇ। ਸੇਵਤ ਖਗਜਨ ਸ਼ੋਭਾ ਦੇਵ, ਸੇਬਾਂ ਦੇ ਬੜੇ ਬੂਟੇ ਲੱਗੇ ਹੋਏ ਨੇ ਜਿਨ੍ਹਾਂ ਨੂੰ ਪੰਛੀ ਸੇਵਦੇ ਨੇ, ਇਹਨਾਂ ਫਲਾਂ ਦਾ ਸੇਵਨ ਪੰਛੀ ਕਰਦੇ ਹਨ। ਜ਼ਰਦਾਲੂ ਅੰਗੂਰੇ ਉਦਾਰ, ਅੰਗੂਰਾਂ ਦੇ ਅੰਗੂਰਾਂ ਦੀਆਂ ਵੇਲਾਂ ਲੱਗੀਆਂ ਹੋਈਆਂ ਬੜੀਆਂ ਸੁੰਦਰ, ਉਹਨਾਂ ਨੂੰ ਕਈ ਤਰ੍ਹਾਂ ਦੇ ਅੰਗੂਰ ਲੱਗੇ ਹੋਏ ਹਨ, ਜ਼ਰਦਾਲੂ ਲੱਗੇ ਹੋਏ ਹਨ। ਦਾਰਮ ਨਾਗ ਰੰਗ ਫਲ ਭਾਰ, ਅਨਾਰ ਬੜੇ ਲੱਗੇ ਹੋਏ ਨੇ, ਨਾਖਾਂ ਬੜੀਆਂ ਲੱਗੀਆਂ ਹੋਈਆਂ ਹਨ, ਦਰਖਤਾਂ ਨੂੰ ਫਲਾਂ ਦਾ ਭਾਰ ਪਿਆ ਹੋਇਆ ਹੈ। ਸਵਈਆ ਕੋਰਨ ਕੇ ਮੁਖ ਚੈ ਮੁਖ ਲੈ, ਬਿਕਸੇ ਰੰਗ ਫੂਲ ਨਿਕੋਰਨ ਕੇ, ਕਹਿਣ ਲੱਗੇ ਬਹੁਤ ਸਾਰੇ ਕੋਰਾਂ ਵਾਲੇ ਬੂਟੇ ਜਿਹੜੇ ਨੇ ਦਰਖਤਾਂ ਦੇ, ਉਹ ਖਿੜੇ ਹੋਏ, ਉਹਨਾਂ ਨੂੰ ਕਈ ਤਰ੍ਹਾਂ ਦੇ ਨਵੇਂ ਨਕੋਰ ਜਿਹੜੇ ਨੇ ਰੰਗ ਵਾਲੇ ਫੁੱਲ ਲੱਗੇ ਹੋਏ ਨੇ। ਕੋਰਨ ਕੇ ਤਾਰ ਤਾ ਬਹੁ ਰਾਜਤ, ਬਾਜਤ ਪਾਤ ਪਤੋਰਨ ਕੇ, ਤੋਰਨ ਕੇ ਨਹਿ ਦਾਏ ਬੜ ਫਲ, ਬੂਟ ਵਿਸਾਲ ਬਜੋਰਨ ਕੇ। ਕਹਿੰਦੇ ਇੰਨੇ ਫਲ ਲੱਗੇ ਹੋਏ ਨੇ ਵੀ ਜੇ ਕੋਈ ਕਹੇ ਨਾ ਵੀ ਆਪ ਤੋੜ ਲਈ, ਉਚਾਈ ਇੰਨੀ ਆ ਵੀ ਤੋੜੇ ਨਹੀਂ ਜਾ ਸਕਦੇ, ਤੇ ਫਿਰ ਕੋਈ ਪੁੱਛੇ ਵੀ ਇੰਨੇ ਫਲ ਲੱਗੇ ਨੇ ਉਚਾਈ ਤੇ ਵੀ ਉਹ ਜੇ ਤੋੜ ਨਹੀਂ ਸਕਦੇ ਤੇ ਖਾਣੇ ਕਿਵੇਂ ਆ। ਕਹਿੰਦੇ ਤੋੜਨੇ ਪੈਂਦੇ ਨੀ, ਹਵਾ ਨਾਲ ਟੁੱਟ ਕੇ ਜਿਹੜੇ ਡਿੱਗ ਪੈਂਦੇ ਨੇ ਉਹ ਲੋਕ ਖਾ ਲੈਂਦੇ, ਉੱਥੇ ਜਿਹੜੇ ਤਪਸਵੀ ਰਹਿੰਦੇ ਆ ਹਵਾ ਨਾਲ ਟੁੱਟ ਕੇ ਡਿੱਗਦੇ ਆ, ਓਦਾਂ ਬਲ ਦੇ ਜ਼ੋਰ ਨਾਲ ਨੀ ਤੋੜੇ ਜਾਂਦੇ। ਜੋਰਨ ਕੇ ਸਿਖਰੇ ਜਨ ਗੁੰਦਤ, ਬਾਏ ਕੇ ਬੇਗ ਅਕੋਰਨ ਕੇ, ਕਹਿੰਦੇ ਮਾਨੋ ਭੇਟਾ ਕਰਦੇ ਆ। ਕੋਰਨ ਕਹਿੰਦੇ ਨੇ ਭੇਟਾ ਨੂੰ, ਵਾਯੂ ਦੇ ਜ਼ੋਰ ਨਾਲ, ਹਵਾ ਦੇ ਜ਼ੋਰ ਨਾਲ ਜਦੋਂ ਫਲ ਟੁੱਟਦੇ ਨੇ ਜ਼ਮੀਨ ਤੇ ਡਿੱਗਦੇ ਨੇ ਨਾ, ਮਾਨੋ ਨਾ ਰਿਸ਼ੀਆਂ ਮੁਨੀਆਂ ਨੂੰ ਜਦੋਂ ਆਉਂਦੇ ਨੇ ਨਾ, ਇੱਕਦਮ ਹਵਾ ਨਾਲ ਟੁੱਟ ਕੇ ਫਲ ਡਿੱਗਦੇ ਆ, ਤੇ ਮਾਨੋ ਨਾ ਰਿਸ਼ੀਆਂ ਨੂੰ ਕਹਿਣ ਵੀ ਆ ਸਾਡੇ ਵੱਲੋਂ ਭੇਟਾ ਪ੍ਰਵਾਨ ਕਰ ਲਓ ਜਿਹੜੇ ਉੱਥੇ ਤਪਸਵੀ ਤਪ ਕਰਦੇ ਆ। ਉਹ ਫਲਦਾਰ ਦਰਖਤ ਜਦੋਂ ਫਲ ਟੁੱਟ ਕੇ ਡਿੱਗਦੇ ਆ ਹਵਾ ਨਾਲ ਜ਼ਮੀਨ ਤੇ, ਉਹ ਮਾਨੋ ਨਾ ਰਿਸ਼ੀਆਂ ਮੁਨੀਆਂ ਨੂੰ ਅਕੋਰਾ ਭੇਟ ਕਰਦੇ ਆ ਕਿ ਤੁਸੀਂ ਰੱਬ ਦੀ ਬੰਦਗੀ ਕਰਨ ਵਾਲੇ ਹੋ, ਅਸੀਂ ਤੁਹਾਡੇ ਵਾਸਤੇ ਹੀ ਸਿਰਜੇ ਗਏ ਹਾਂ, ਸਾਨੂੰ ਵਿਧਾਤੇ ਨੇ ਸਿਰਜੇ ਹੀ ਤੁਹਾਡੀ ਸੇਵਾ ਵਾਸਤੇ ਹੈ।
ਉਹ ਫਲ ਅਕੋਰਾਂ ਵਜੋਂ ਭੇਟ ਕਰਦੇ ਹਨ। ਸਵਈਆ ਬਾਰੇ ਬੜੇ ਤਰ ਚੋਲ ਰਹੇ ਅਨਕੂਲ ਬਹੇ ਨਿਤ ਮੂਲਨ ਬਾਰੇ। ਬੜੀ ਸੋਹਣੀ ਬਗੀਚੀ ਚਾਰੇ ਪਾਸੇ ਫੁੱਲਾਂ ਦੀ ਦਰਖਤਾਂ ਦੀ ਝੂਲਦੀ ਹੋਈ ਦਿਸਦੀ ਹੈ, ਜਿਹਦੀਆਂ ਜੜ੍ਹਾਂ ਦੇ ਵਿੱਚ ਪਾਣੀ ਭਰਿਆ ਹੋਇਆ ਨਜ਼ਰ ਆਉਂਦਾ ਹੈ। ਬਾਰੇ ਨ ਪਾਏ ਬੇਹੰਗਮ ਬੋਲਤ ਨੰਦਨ ਕੇ ਸੁਖ ਮਾ ਸਭ ਬਾਰੇ। ਭਾਈ ਸਾਹਿਬ ਦੀ ਕਵਿਤਾ ਇੱਥੇ ਇੰਨੀ ਜ਼ਿਆਦਾ ਡੂੰਘਾਈ ਵਿੱਚ ਵੀ ਆ ਔਰ ਸਿਖਰ ਤੇ ਵੀ ਹੈ। ਐਸੀ ਮਹਾਨ ਕਵਿਤਾ ਦੇ ਰਚੇਤਾ ਮਹਾਂਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ, ਬਾਰੀ ਨਾ ਪਾਏ ਬੇਹੰਗਮ ਬੋਲਤ। ਜਿਹੜੇ ਪੰਛੀ ਉੱਥੇ ਬੋਲਦੇ ਨੇ ਨਾ, ਉਹ ਵਾਰੀ ਨਹੀਂ ਆਉਣ ਦਿੰਦੇ ਆਪਣੀ। ਇਹ ਨਹੀਂ ਵੀ ਉਹ ਇੱਕ ਬੋਲ ਕੇ ਆਖੇ ਵੀ ਮੇਰੀ ਵਾਰੀ ਆਏਗੀ ਤੇਰੇ ਤੋਂ ਬਾਅਦ ਤੇ ਮੈਂ ਬੋਲਣਾ। ਕਹਿੰਦੇ ਉਹ ਇੱਕ ਬੋਲਦਾ ਨਾਲ ਦੂਜਾ ਬੋਲ ਪੈਂਦਾ ਬਿਨਾਂ ਵਾਰੀ ਤੋਂ। ਕਹਿੰਦੇ ਵਾਰੀ ਨਹੀਂ ਆਉਂਦੀ ਉਹਨਾਂ ਦੇ ਬੋਲਣ ਦੀ, ਯਾਨੀ ਕਿ ਸਾਰੇ ਇਕੱਠੇ ਹੀ ਬੋਲਦੇ ਆ। ਕਿਤੇ ਤੋਤੇ ਬੋਲ ਰਹੇ ਨੇ, ਕਿਤੇ ਬਹੁਤ ਸਾਰੇ ਪੰਛੀਆਂ ਦੀਆਂ ਵੀ ਅਨੇਕਾਂ ਹੀ ਕਿਸਮਾਂ ਨੇ ਜਿਹੜੀਆਂ ਇੱਥੇ ਹੇਮਕੁੰਡ ਸਾਹਿਬ ਦੇ ਦੁਆਲੇ ਵਿਚਰਦੀਆਂ ਨੇ। ਕਹਿੰਦੇ ਉਹਨਾਂ ਨੂੰ ਵਾਰੀ ਨਹੀਂ ਆਉਂਦੀ ਬੋਲਦੇ ਹਾਂ ਬੋਲਦੇ ਹਾਂ। ਤੇ ਏਦਾਂ ਬਹੁਤ ਜ਼ਿਆਦਾ ਕਹਿਣ ਲੱਗੇ, ਸੁਖਮ ਭਾਵ ਨਾਲ ਭਰੇ ਹੋਏ ਉਹ ਜਸ ਗਾ ਰਹੇ ਹਨ। ਬਾਰੇ ਅਤੁਮ ਮਨੋ ਅਗਨੀ ਅਸਲਾਲ ਮਹਾਫਲ ਫੁੱਲਨ ਬਾਰੇ। ਉੱਥੇ ਲਾਲ ਰੰਗ ਦੇ ਫੁੱਲਾਂ ਦੀ ਜਿਹੜੀ ਵਾੜੀ ਨਜ਼ਰ ਆਉਂਦੀ ਹੈ ਨਾ, ਬਗੀਚਾ ਨਜ਼ਰ ਆਉਂਦਾ, ਏਦਾਂ ਜਾਪਦਾ ਵੀ ਜਿਵੇਂ ਅੱਗ ਬਲਦੀ ਹੋਵੇ। ਪਰ ਇਹ ਅੱਗ ਕਿਹੋ ਜਿਹੀ ਆ ਵੀ ਇਹਦੇ ਚ ਧੂੰਆਂ ਕੋਈ ਨਹੀਂ। ਉੱਦਾਂ ਲਾਲ ਰੰਗ ਦੀ ਅੱਗ ਬਲਦੀ ਹੋਵੇ ਚ ਧੂੰਆਂ ਨਿਕਲਦਾ। ਕਹਿੰਦੇ ਇਹ ਲਾਲ ਰੰਗ ਦੇ ਜਿਹੜੇ ਫੁੱਲ ਖਿੜੇ ਹੋਏ ਨੇ ਨਾ ਸੁੰਦਰ ਹੇਮਕੁੰਡ ਸਾਹਿਬ ਦੇ ਨੇੜੇ ਤੇੜੇ, ਉਹ ਕਹਿੰਦੇ ਲਾਲ ਰੰਗ ਦੇ ਫੁੱਲ ਬਲਦੀ ਹੋਈ ਅੱਗ ਵਾਂਗੂ ਚਮਕਦੇ ਆ, ਸੁੰਦਰ ਦਿਸਦੇ ਆ, ਪਰ ਧੂੰਏ ਤੋਂ ਬਿਨਾਂ ਨੇ, ਉਹਨਾਂ ਚ ਕਿਤੇ ਧੂੰਆਂ ਨਜ਼ਰ ਨਹੀਂ ਆਉਂਦਾ। ਬਾਰੇ ਜ ਰੰਗ ਅਨੇਕਾਂ ਕੇ ਗਨ ਪੌਰ ਗੁੰਜਾਰ ਤਿੰਨੇ ਪਰ ਬਾਰੇ। ਕਈ ਤਰ੍ਹਾਂ ਦੇ ਰੰਗ ਰੰਗ ਦੇ ਪੌਰ ਜਿਹੜੇ ਨੇ ਉਹਨਾਂ ਫੁੱਲਾਂ ਦੇ ਉੱਤੇ ਗੁੰਜਾਰ ਰਹੇ ਨੇ। ਔਰ ਉਹਨਾਂ ਨੂੰ ਵਾਰੀ ਨਹੀਂ ਆਉਂਦੀ ਵੀ ਕਿਹੜੇ ਫੁੱਲ ਦਾ ਰਸ ਲਈਏ, ਕਿਹੜੇ ਫੁੱਲ ਦੇ ਰਸ ਨੂੰ ਸੁਗੰਧੀ ਨੂੰ ਪਰਾਗ ਨੂੰ ਮਾਣੀਏ। ਚਿੱਤਰ ਪਦਾ ਛੰਦ ਮੋਰ ਬੇਹੰਗ ਮਰਾਲ ਬੇਸਾਲ। ਭਾਈ ਸਾਹਿਬ ਦਰਖਤਾਂ ਦਾ ਜ਼ਿਕਰ ਕਰ ਆਏ ਨੇ, ਫਿਰ ਫਲਾਂ ਦਾ, ਫਿਰ ਫੁੱਲਾਂ ਦਾ, ਹੁਣ ਪੰਛੀਆਂ ਦਾ ਵੀ ਵਰਣਨ ਆਉਣ ਲੱਗਾ ਹੈ। ਮੋਰ ਬੇਹੰਗ ਮਰਾਲ ਬੇਸਾਲ ਕਬੂਤਰ ਕੋਕਲ ਕੀਰਿਆ ਘੋਰ। ਕਹਿੰਦੇ ਮੋਰ ਉਹ ਪਹਿਲਾਂ ਪਾਉਂਦੇ ਦਿਸਦੇ ਆ ਉੱਥੇ, ਉੱਚੀ ਆਵਾਜ਼ ਜਦੋਂ ਮੋਰ ਬੋਲਦਾ ਨਾ, ਮੋਰ ਦੀ ਆਵਾਜ਼ ਬੜੀ ਉਚਾਈ ਵਾਲੀ ਹੁੰਦੀ, ਤੇ ਜਦੋਂ ਹੁਣ ਪਹਾੜੀ ਇਲਾਕੇ 'ਚ ਬੋਲੇਗਾ ਉਹਦੀ ਗੂੰਜ ਕਿੰਨੀ ਪੈਂਦੀ ਹੋਵੇਗੀ। ਤੇ ਫਿਰ ਮਰਾਲ ਹੰਸ ਵੀ ਐਣ ਉੱਥੇ, ਕਬੂਤਰ ਕੋਇਲਾਂ ਤੇ ਕੀਰ ਕਹਿੰਦੇ ਨੇ ਤੋਤਿਆਂ ਨੂੰ, ਉਹ ਵੀ ਕਹਿੰਦੇ ਉੱਥੇ ਗਾ ਰਹੇ ਹਨ ਉੱਚੀ ਉੱਚੀ ਆਵਾਜ਼ ਵਿੱਚ। ਕੋਰਨ ਤੇ ਕਨ ਬੋਲੇ ਉਠੈ ਭਿਖ ਚਾਤ੍ਰਿਕ ਖੰਜਨ ਕੀ ਸੁਨ ਸ਼ੋਰ। ਉਧਰੋਂ ਜਦੋਂ ਬੱਦਲ ਗਰਜਦੇ ਆ ਆਕਾਸ਼ ਵਿੱਚ, ਤੇ ਬੱਦਲਾਂ ਦੀ ਗੜਗੜਾਹਟ ਨੂੰ ਸੁਣਦਿਆਂ ਸਾਰ ਜਿਹੜੇ ਚਾਤ੍ਰਿਕ ਨੇ ਬਬੀਹੇ ਨੇ ਕਹਿੰਦੇ ਉਹ ਵੀ ਬੋਲ ਉੱਠਦੇ ਨੇ, ਕਿਉਂਕਿ ਮੋਰ ਬਬੀ ਹੈ ਬੋਲਦੇ ਵੇਖ ਬੱਦਲ ਕਾਲੇ। ਕਾਲੇ ਰੰਗ ਦੇ ਬੱਦਲਾਂ ਨੂੰ ਤੱਕ ਕੇ ਉਹਨਾਂ ਦੀ ਗੜਗੜਾਹਟ ਨੂੰ ਸੁਣ ਕੇ ਬੱਦਲਾਂ ਦੀ ਗਰਜ ਨੂੰ ਕਹਿੰਦੇ ਜਿਹੜੇ ਬਬੀਹੇ ਨੇ ਚਾਤ੍ਰਿਕ ਨੇ ਉਹ ਵੀ ਪੀਓ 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 ਦੀ ਲਟਕ ਲਾ ਕੇ ਬੋਲਦੇ ਹਨ। ਸੋਰਾ ਹੈ ਸੇਵਤ ਕਾਨਨ ਕੋ ਨਿਤ ਬੈਰ ਬਿਸਾਰੋ ਨਹੀਂ ਕਰ ਜੋਰ। ਕਹਿਣ ਲੱਗੇ ਵੀ ਉਹ ਜਿੰਨੇ ਪੰਛੀ ਨੇ ਨਾ ਉੱਥੇ, ਬਾਜ ਵੀ ਐਣ ਮਾਸ ਖਾਣ ਵਾਲੇ ਵੀ ਐਣ, ਪਰ ਕਹਿੰਦੇ ਉੱਥੇ ਵੈਰ ਨੂੰ ਵਿਸਾਰ ਕੇ ਰਹਿੰਦੇ ਐ। ਨਹੀਂ ਕਰ ਜ਼ੋਰ, ਕਿਸੇ ਤੇ ਜ਼ੋਰ ਨਹੀਂ ਪਾਉਂਦੇ ਆਪਣਾ, ਕਿਸੇ ਤੇ ਆਪਣਾ ਬਲੀ ਜਾਨਵਰ ਕਮਜ਼ੋਰ ਜਾਨਵਰ ਤੇ ਹਮਲਾ ਕਰਦੇ ਆ, ਪਰ ਕਹਿੰਦੇ ਇੱਥੇ ਐਸਾ ਨਜ਼ਰ ਨਹੀਂ ਆਉਂਦਾ ਹੇਮਕੁੰਡ ਸਾਹਿਬ। ਉਹ ਤਪੱਸਿਆ ਦਾ ਇਹੋ ਜਿਹਾ ਰੰਗ ਉੱਥੇ ਬਣਿਆ ਹੋਇਆ ਤਪ ਦਾ ਕਿ ਉਹਨਾਂ ਸਾਰਿਆਂ ਦੇ ਅੰਦਰੋਂ ਵੈਰ ਭਾਵ ਮਿਟੇ ਹੋਏ ਨੇ, ਕਿਉਂਕਿ ਉੱਥੇ ਦੁਸ਼ਟ ਦਮਨ ਜੀ ਸੈਂਕੜਿਆਂ ਯੁੱਗਾਂ ਤੋਂ ਬੈਠੇ ਤਪ ਕਰ ਰਹੇ ਹਨ।
ਉਹ ਤਪ ਦਾ ਪ੍ਰਭਾਵ ਇੰਨਾ ਹੈ ਕਿ ਉਹ ਪ੍ਰਭਾਵ ਇਸ ਸਾਰੀ ਕੁਦਰਤ ਵਿੱਚ ਵੀ ਫੈਲਿਆ, ਇਸ ਸਾਰੀ ਬਨਸਪਤੀ ਵਿੱਚ ਵੀ ਫੈਲਿਆ ਹੋਇਆ। ਹਾਂਜੀ, ਜੋਰ ਸਤੰਬਤ ਹੈ ਕਰ ਕੁੰਜਤ, ਬੈਠਤ ਪੰਖ ਸੁਧਾਰਤ ਮੋਰ। ਕਹਿਣ ਲੱਗੇ ਜਿਹੜੇ ਮੋਰ ਨੇ ਉਹ ਆਪਣੇ ਖੰਭਾਂ ਨੂੰ ਸੰਭਾਲਦੇ ਹਨ, ਔਰ ਬਹੁਤ ਸਾਰੇ ਜਿਹੜੇ ਸਰਪਾਦਕ ਨੇ ਉਹ ਆਪਣੀਆਂ ਕੂੰਜਾਂ ਲਾ ਰਹੇ ਹਨ। ਚੋਟ ਮਿਲੇ ਚੱਕਵਾਨ ਜੇ ਕੂੰਜਤ ਪੂਜਤ ਕਾਮ ਰਹੇ ਹਰ ਖਾਏ। ਜਿਹੜੇ ਚੱਕਵਿਆਂ ਦੇ ਜੋੜੇ ਨੇ ਉਹ ਆਪਸ ਵਿੱਚ ਮਿਲਦੇ, ਜੋਟ ਮਿਲੇ ਚੱਕਵਾ ਜੇ ਕੂੰਜਾਂ ਜਿਹੜੀਆਂ ਨੇ ਉਹ ਵੀ ਆਪੋ ਚ ਮਿਲਦੀਆਂ ਨੇ। ਪੂਜਤ ਕਾਮ ਰਹੇ ਹਰ ਖਾਏ, ਉਹਨਾਂ ਦੀ ਕਾਮਨਾ ਪੂਰਨ ਹੋ ਰਹੀ ਹੈ ਔਰ ਉਹ ਵੀ ਬੜੇ ਖੁਸ਼ ਹਨ। ਖਾਏ ਸਦਾ ਮਨ ਭਾਵਤ ਜੇ ਮਨ ਭਾਉਂਦੇ ਫਲ ਇਹਨਾਂ ਨੂੰ ਖਾਣ ਨੂੰ ਇੱਥੇ ਮਿਲਦੇ ਹਨ। ਔਰ ਗੁੰਜਾਰਤ ਹੈ ਆਕੁਲਾਏ, ਔਰ ਗੁੰਜਾਰਦੇ ਨੇ ਵਿਆਕੁਲ ਹੋਏ ਆਕੁਲ ਹੋਏ ਇੱਧਰ ਉੱਧਰ ਦੌੜੇ ਫਿਰਦੇ ਹਨ। ਲਾਇਕ ਜੇ ਸੁਖਦਾਇਕ ਸੁੰਦਰ, ਕਹਿੰਦੇ ਜਿਹੜੇ ਲਾਇਕ ਤੇ ਸੁਖਦਾਇਕ ਤੇ ਸੁੰਦਰ ਹਨ। ਅੰਦਰ ਕਾਨਨ ਕੇ ਬਿਰ ਧਾਏ, ਕਾਨਨ ਜੰਗਲਾਂ ਦੇ ਵਿੱਚ ਵੱਧ ਰਹੇ ਹਨ। ਧਾਏ ਮਹਾ ਮ੍ਰਿਗ ਮਾਲ ਫਿਰੇ, ਮ੍ਰਿਗਾਂ ਦੀਆਂ ਡਾਰਾਂ ਦੌੜੀਆਂ ਫਿਰਦੀਆਂ ਨੇ ਇੱਥੇ ਜਿੰਨੀਆਂ ਵੀ ਨਜ਼ਰ ਆਉਂਦੀਆਂ ਨੇ। ਰੋਜ ਚੰਖਾਰਨ ਕੇ ਸਮੁਧਾਏ, ਬਹੁਤ ਸਾਰੇ ਰੋਜ ਬਾਰਾਂ ਸਿੰਘੇ ਚੰਖਾਰ ਕਹਿੰਦੇ ਨੇ ਬਾਰਾਂ ਸਿੰਘਿਆਂ ਨੂੰ, ਉਹ ਵੀ ਇੱਥੇ ਫਿਰਦੇ ਦਿਸਦੇ ਹਨ। ਹਰ ਪਾਲਕ ਡੋਲਤ ਹੈ, ਸ਼ੇਰ ਬੜੇ ਦਿਸਦੇ ਨੇ ਇੱਥੇ ਕਹਿੰਦੇ। ਪਾਲਕ ਪਾਲਕ ਕਹਿੰਦੇ ਨੇ ਭਾਲੂਆਂ ਨੂੰ, ਉਹ ਵੀ ਦਿਸਦੇ ਨੇ, ਰਿੱਛ ਦਿਸਦੇ ਹਨ। ਬੋਲਤ ਹੈ ਕਰਨੀ ਅਵਲੋਕ, ਗਜ ਬੋਲਤ ਹੈ ਕਰਨੀ ਅਵਲੋਕ, ਗਜ ਹਾਥੀਆਂ ਨੂੰ ਕਹਿੰਦੇ ਆ, ਕਰਨੀ ਹੱਥਣੀ ਨੂੰ ਕਹਿੰਦੇ ਆ। ਹਸਤਣੀਆਂ ਨੂੰ ਵੇਖ ਕੇ ਜਿਹੜੇ ਹਾਥੀ ਨੇ ਉਹ ਉੱਚੀ ਉੱਚੀ ਚੰਘਾੜ ਰਹੇ ਹਨ, ਬੋਲ ਰਹੇ ਹਨ। ਬਾਗ ਬਕਾਰ ਫਨੀਨ ਫੁੰਕਾਰ, ਬਾਗ ਜਿਹੜੇ ਨੇ ਉਹ ਵੀ ਉੱਚੀ ਉੱਚੀ ਆਵਾਜ਼ ਦੇ ਵਿੱਚ ਬਕਾਰਦੇ ਨੇ, ਫਨੀਨ ਫੁੰਕਾਰ। ਫਨੀਨ ਕਹਿੰਦੇ ਨੇ ਸੱਪ ਨੂੰ, ਫਨ ਵਾਲਾ ਜਿਹੜੇ ਸੱਪ ਨੇ ਉਹ ਫੁੰਕਾਰੇ ਮਾਰਦੇ ਫਿਰਦੇ ਆ ਉੱਥੇ। ਹਾਂਜੀ, ਮਨੀਨ ਸੁਧਾਰ ਬਸੈ ਕਰ ਓਕ, ਮਨੀਨ ਮੱਛੀਆਂ ਵਗੈਰਾ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਫਿਰਦੀਆਂ ਨਜ਼ਰ ਆਉਂਦੀਆਂ ਹਨ। ਕੋਲ ਸਸੇ ਨ ਕੋਲੇ ਤਾਰ ਕੈ, ਕੌਲ ਕਹਿੰਦੇ ਨੇ ਜੰਗਲੀ ਸੂਰਾਂ ਨੂੰ, ਉਹ ਕੌਲ ਨਾਮ ਸੂਰ ਦਾ ਹੁੰਦਾ ਹੈ। ਕਹਿੰਦੇ ਜੰਗਲੀ ਸੂਰ ਜਿਹੜੇ ਨੇ ਉਹ ਫਿਰਦੇ ਹਨ। ਗਨ ਜੰਬੋ ਕ ਸਰਕ ਸਰਸ ਕੋਕ, ਕਹਿੰਦੇ ਨੁਕਲੇ ਨੁਕਲੇ ਕਹਿੰਦੇ ਨੇ ਨੇਵਲਿਆਂ ਨੂੰ, ਨੇਵਲੇ ਫਿਰਦੇ ਦਿਸਦੇ ਨੇ। ਇਸੇ ਤਰ੍ਹਾਂ ਗਿੱਦੜ, ਇਸੇ ਤਰ੍ਹਾਂ ਗੁਰੂ ਖਾਲਸਾ ਜੀ ਸਾਰਸ ਕੋਕ ਇਹ ਨਜ਼ਰ ਆਉਂਦੇ ਹਨ। ਕ੍ਰੌਂਚ ਸਵਾਰਨ ਚੋੜ ਪੁਕਾਰਤ, ਇਸੇ ਤਰ੍ਹਾਂ ਕ੍ਰੌਂਚ ਵੀ ਜਿਹੜੇ ਨੇ ਇਹ ਵੀ ਫਿਰਦੇ ਨੇ। ਆਰਨ ਚੂੜ ਕਹਿੰਦੇ ਜਿਹੜੇ ਜੰਗਲੀ ਕੁੱਕੜ ਹੁੰਦੇ ਆ, ਉੱਚੀ ਉੱਚੀ ਬੋਲਦੇ ਹਨ। ਕੋਕ ਸੁਬਤਕ ਬ੍ਰਿੰਦ ਅਸ਼ੋਕ, ਕੋਕ ਨਾਮ ਖਾਲਸਾ ਜੀ ਡੱਡੂ ਦਾ ਵੀ ਹੁੰਦਾ, ਡੱਡੂ ਬੋਲਦੇ ਨੇ। ਬਤਕਾਂ ਜਿਹੜੀਆਂ ਨੇ ਸ਼ੋਕ ਤੋਂ ਰਹਿਤ ਹੋ ਕੇ ਬੋਲਦੀਆਂ ਹਨ। ਸਵਈਆ ਛੰਦ ਅਨਕ ਰੀਤ ਕੇ ਮੁਨ ਤਪ ਤਾਪਤ, ਇਹ ਤਾਂ ਖਾਲਸਾ ਜੀ ਉੱਥੋਂ ਦਾ ਮਾਹੌਲ ਦੱਸਿਆ ਵੀ ਏਦਾਂ ਦਾ ਹੈ ਜੰਗਲ ਦਾ, ਹੇਮਕੁੰਡ ਸਾਹਿਬ ਦੇ ਆਲੇ ਦੁਆਲੇ ਦਾ। ਹੁਣ ਉੱਥੇ ਜਿਹੜੇ ਤਪ ਕਰਨ ਵਾਲੇ ਮੁਨੀ ਰਹਿੰਦੇ ਨੇ, ਰਿਸ਼ੀ ਰਹਿੰਦੇ ਨੇ, ਉਹਨਾਂ ਦਾ ਵਰਣਨ ਕਰਦੇ ਆ। ਕਹਿਣ ਲੱਗੇ ਵੀ ਬਹੁਤ ਸਾਰੇ ਮੁਨੀ, ਬਹੁਤ ਸਾਰੇ ਤਪਸਵੀ ਉੱਥੇ ਤਪ ਕਰ ਰਹੇ ਹਨ। ਇੱਕ ਫਲ ਖਾਏ ਖਾਏ ਇੱਕ ਪਾਤ, ਕਹਿਣ ਲੱਗੇ ਉਹਨਾਂ ਤਪਸਵੀਆਂ ਵਿੱਚੋਂ ਕੁਝ ਤਪਸਵੀ ਐਸੇ ਨੇ ਜਿਹੜੇ ਕੇਵਲ ਫਲ ਖਾਂਦੇ ਆ, ਪਰ ਕਈ ਤਪਸਵੀ ਐਸੇ ਹਠੀ ਨੇ ਉਹ ਫਲ ਖਾਣ ਦੀ ਬਜਾਏ ਦਰਖਤਾਂ ਦੇ ਪੱਤੇ ਖਾਂਦੇ ਹਨ। ਜਲਹਾਰੇ ਤਰਣਹਾਰੇ ਕੇਤਕ, ਜਲਹਾਰੀ ਤਰਣਹਾਰੀ ਕੇਤਕ, ਕਹਿੰਦੇ ਕਈ ਪਾਣੀ ਪੀ ਕੇ ਹੀ ਕੇਵਲ ਆਪਣਾ ਜੀਵਨ ਬਤੀਤ ਕਰ ਰਹੇ ਨੇ, ਕਈ ਤ੍ਰਿਣਹਾਰੀ ਜਿਹੜੇ ਘਾਹ ਦੇ ਕਿਣਕੇ ਨੇ ਉਹਨਾਂ ਨੂੰ ਖਾਂਦੇ ਹਨ। ਨਿਰਾਹਾਰ ਕੇਤਕ ਨਹਿ ਖਾਤ, ਕਈ ਬਿਲਕੁਲ ਹੀ ਪੌਣਹਾਰੀ ਨੇ, ਕੁਝ ਵੀ ਨਹੀਂ ਖਾਂਦੇ। ਤਪ ਦੇ ਬਲ ਦੇ ਨਾਲ ਹੀ ਉਹ ਆਪਣੇ ਸਰੀਰਾਂ ਨੂੰ ਸੰਭਾਲ ਕੇ ਬੈਠੇ ਹਨ। ਸ਼ੁਸ਼ਕ ਪਤਰ ਪਖਿਅਤ ਨਿਤ ਪ੍ਰਤ ਇੱਕ, ਕਈ ਵਿੱਚੋਂ ਤਪਸਵੀ ਐਸੇ ਨੇ
ਜਿਹੜੇ ਸੁੱਕੇ ਪੱਤੇ ਖਾ ਕੇ ਆਪਣਾ ਪੇਟ ਭਰਦੇ ਹਨ, ਪੰਚਾਗਨ ਤੇ ਤਾਪਤ ਗਾਤ, ਔਰ ਕਈ ਪੰਜ ਅਗਨੀਆਂ ਦੀਆਂ ਧੂਣੀਆਂ ਆਲੇ ਦੁਆਲੇ ਬਾਲ ਕੇ ਵਿੱਚ ਬਹਿ ਕੇ ਆਪਣੇ ਸਰੀਰ ਨੂੰ ਉਸ ਅਗਨੀ ਦੇ ਤਾਪ ਨਾਲ ਤਪਾਉਂਦੇ ਹਨ। ਕਿਤਕ ਸਦੰਡਲ ਸਾਈ ਤਾਪਤ, ਕਈ ਜ਼ਮੀਨ ਦੇ ਉੱਤੇ ਉਹ ਜਿਹੜੇ ਸੌਂਦੇ ਨੇ ਥੱਲੇ ਭੁੰਜਿਆ ਹੀ ਜ਼ਮੀਨ ਦੇ ਉੱਤੇ, ਕੋਈ ਥੱਲੇ ਬਿਸਤਰਾ ਨਹੀਂ ਵਿਛਾਉਂਦੇ, ਥੱਲੇ ਜ਼ਮੀਨ ਦੇ ਉੱਤੇ ਹੀ ਲੇਟ ਕੇ ਭਾਰੀ ਤਪ ਕਰਦੇ ਹਨ। ਬਰਖਾ ਸੇਤ ਸਹਿ ਸਭ ਭਾਂਤ, ਚਾਹੇ ਬਰਖਾ ਹੋਵੇ ਚਾਹੇ ਸਰਦੀ ਹੋਵੇ ਉਹ ਆਪਣੇ ਤਨ ਤੇ ਸਹਿੰਦੇ ਹਨ। ਅਸਮ ਕੁੰਟ ਤਨ ਬਲਕਲ ਧਾਰੇ, ਔਰ ਕਹਿੰਦੇ ਕਈਆਂ ਨੇ ਸਰੀਰਾਂ ਦੇ ਉੱਤੇ ਬਲਕਲ ਭੋਜ ਪੱਤਰ ਧਾਰਨ ਕੀਤੇ ਹੋਏ ਨੇ। ਪੂਰਦ ਪਗ ਕੇਤਕ ਲਟਕੰਤ, ਕਈਆਂ ਨੇ ਆਪਣੀਆਂ ਲੱਤਾਂ ਤਾਂ ਨੂੰ ਕੀਤੀਆਂ ਹੋਈਆਂ, ਪੁੱਠੇ ਲਟਕੇ ਹੋਏ ਤੇ ਤਪ ਕਰਦੇ ਹਨ। ਜਲ ਸਾਏ ਇੱਕ ਬਿਚਰਤ ਨਿਤ ਪ੍ਰਤ, ਕਈ ਪਾਣੀ ਦੇ ਵਿੱਚ ਹੀ ਬੈਠੇ ਹੋਏ ਜਲ ਧਾਰਾ ਕਰ ਰਹੇ ਨੇ, ਤੇ ਕਈ ਫਿਰਦੇ ਹੀ ਰਹਿੰਦੇ ਆ, ਕਦੇ ਸੱਜੇ ਕਦੇ ਖੱਬੇ, ਉਹ ਬਹਿੰਦੇ ਹੀ ਨਹੀਂ ਹਨ, ਉਹ ਟੁਰਦਿਆਂ ਟੁਰਦਿਆਂ ਹੀ ਤਪ ਕਰ ਰਹੇ ਹਨ। ਇੱਕ ਚਰਨ ਦਹਾ ਉਠੰਤ, ਕਈਆਂ ਨੇ ਆਪਣੇ ਦੋਵੇਂ ਹੱਥ ਤਾਂ ਨੂੰ ਕੀਤੇ ਹੋਏ ਜੋੜੇ ਹੋਏ, ਔਰ ਇੱਕ ਪੈਰ ਚੱਕ ਕੇ ਇੱਕ ਪੈਰ ਤੇ ਖਲੋਤੇ ਹੋਏ ਤਪ ਕਰ ਰਹੇ ਨੇ। ਕੇਤਕ ਵਿਦਿਆ ਬ੍ਰਹਮ ਵਿਚਾਰ, ਕਈ ਤਪਸਵੀ ਬਹਿ ਕੇ ਬ੍ਰਹਮ ਵਿਦਿਆ ਦੀ ਵਿਚਾਰ ਕਰਦੇ ਆਪੋ ਵਿੱਚ, ਉਹ ਬ੍ਰਹਮ ਨਿਰਣਾ ਕਰਦੇ ਹਨ, ਬ੍ਰਹਮ ਵਿਚਾਰ ਕਰਦੇ ਹਨ। ਸਮ ਸਰੂਪ ਸਭ ਬਿਖੇ ਲਖੰਤ, ਉਹ ਇੱਕ ਸਮਾਨ ਰੂਪ ਜਿਹੜਾ ਪਰਮੇਸ਼ਰ ਦਾ ਉਹ ਸਾਰਿਆਂ ਵਿੱਚ ਇੱਕ ਸਮਾਨ ਵੇਖਦੇ ਹਨ। ਸਵਿਤਾ ਤੇਜ ਹਤਾਸਨ ਜੈਸ, ਜਿਵੇਂ ਸੂਰਜ ਦਾ ਤੇਜ ਹੁੰਦਾ ਨਾ ਬੜਾ ਭਾਰੀ ਪ੍ਰਤਾਪੀ, ਤਿਸ ਬਨ ਮੈਂ ਅਸ ਤਪੀ ਬਸੰਤ, ਕਹਿੰਦੇ ਸੂਰਜ ਦੇ ਤੇਜ ਵਾਂਗੂ ਤਪਸਵੀ ਨੇ, ਉਹਨਾਂ ਦਾ ਸਰੀਰਾਂ ਚੋਂ ਇਹੋ ਜਿਹਾ ਤਪ ਤੇਜ ਹੈ, ਉਹ ਇਸ ਜੰਗਲ ਵਿੱਚ ਰਹਿੰਦੇ ਹੇਮਕੁੰਡ ਸਾਹਿਬ ਦੇ ਨੇੜੇ ਤੇੜੇ। ਜਥਾ ਕਿਰਪਨ ਤਨ ਸੰਚਤ ਮਹਿਮਾਨ, ਕਹਿੰਦੇ ਜਿਵੇਂ ਕੋਈ ਕੰਜੂਸ ਬੰਦਾ ਪੈਸਾ ਇਕੱਠਾ ਕਰਨ ਵਿੱਚ ਹੀ ਆਪਣਾ ਮਨ ਜੋੜ ਕੇ ਰੱਖਦਾ, ਉਹਦਾ ਸਾਰਾ ਧਿਆਨ ਕੇਵਲ ਪੈਸੇ ਵੱਲ ਹੀ ਲੱਗਾ ਹੁੰਦਾ ਕੰਜੂਸ ਆਦਮੀ ਦਾ। ਤਿਮ ਤਪ ਕੋ ਸੰਚਤ ਦਿਨ ਰੈਨ, ਕਹਿੰਦੇ ਇਸੇ ਤਰ੍ਹਾਂ ਇਹ ਤਪਸਵੀ ਦਿਨ ਰਾਤ ਤਪ ਨੂੰ ਇਕੱਠਾ ਕਰ ਰਹੇ ਨੇ, ਇਹਨਾਂ ਦਾ ਧਿਆਨ ਦਿਨ ਰਾਤ ਕੇਵਲ ਤਪੱਸਿਆ ਵਿੱਚ ਹੀ ਲੱਗਾ ਹੋਇਆ। ਜਿਮ ਇਸ ਤਰੇ ਕਾਮੀ ਔਰ ਬਸ ਹੈ, ਕਹਿੰਦੇ ਕਾਮੀ ਬੰਦੇ ਨੂੰ ਕਾਮੀ ਪੁਰਖ ਕਾਮਨੀ ਪਿਆਰੀ ਗੁਰਬਾਣੀ ਦਾ ਵੀ ਮਹਾਂਵਾਕ ਹੈ ਮਹਾਰਾਜ ਜੀ, ਕਹਿੰਦੇ ਜਿਵੇਂ ਕਹਿੰਦੇ ਕੋਈ ਕਾਮੀ ਪੁਰਸ਼ ਨੂੰ ਕੇਵਲ ਇਸਤਰੀ ਹੀ ਆਪਣੇ ਚਿੱਤ ਵਿੱਚ ਪਾਉਂਦੀ ਹੈ, ਤੇ ਬ੍ਰਹਮ ਵਿਦਿਆ ਬਸਹਟ ਰਹਿਣ, ਕਹਿੰਦੇ ਇਸੇ ਤਰ੍ਹਾਂ ਇਹਨਾਂ ਤਪਸਵੀਆਂ ਨੂੰ ਕੇਵਲ ਬ੍ਰਹਮ ਵਿਦਿਆ ਮਨ ਨੂੰ ਪਾਉਂਦੀ ਹੈ, ਇਹ ਕੇਵਲ ਬ੍ਰਹਮ ਵਿਦਿਆ ਤੇ ਬ੍ਰਹਮ ਨਿਰਣੇ ਨੂੰ ਹੀ ਆਪਣੇ ਹਿਰਦੇ ਚ ਵਸਾਉਂਦੇ ਹਨ। ਨਿਰਪਤ ਨਿਕਟਤਾ ਚਹਿ ਪ੍ਰਿਤ ਨਿਤ, ਕਹਿੰਦੇ ਜਿਵੇਂ ਕੋਈ ਸੇਵਕ ਆਪਣੇ ਰਾਜੇ ਦੀ ਨਿਕਟ ਵਰਤਤਾ ਚਾਹੁੰਦਾ ਹੈ, ਉਹ ਚਾਹੁੰਦਾ ਵੀ ਮੈਂ ਆਪਣੇ ਸਵਾਮੀ ਦੇ ਨੇੜੇ ਹੋਵਾਂ। ਜਸ ਤਸ ਕਾਲ ਚ ਸ਼ਰਨ ਸੁਦੈਨ, ਔਰ ਜਿਸ ਪ੍ਰਕਾਰ ਦੇ ਨਾਲ ਉਹ ਇਹੀ ਚਾਹੁੰਦਾ ਹੈ ਕਿ ਮੈਂ ਇਸ ਰਾਜੇ ਦੇ ਕੋਲ ਹੋ ਕੇ ਰਹਾਂ, ਤੈਸੇ ਤਪਸਵੀ ਕੇਵਲ ਅਕਾਲ ਪੁਰਖ ਦੀ ਸ਼ਰਨ ਚਾਹੁੰਦੇ ਹੈ, ਇਹ ਚਾਹੁੰਦੇ ਅਸੀਂ ਅਕਾਲ ਪੁਰਖ ਦੇ ਸਮੀਪ ਹੋ ਕੇ ਰਹੀਏ। ਜਿਉਂ ਦਰ ਦਰ ਹਰਨ ਕਹੋ ਗ੍ਰਸਤੇ, ਕਹਿੰਦੇ ਜਿਵੇਂ ਕੋਈ ਗ੍ਰਸਤੀ ਆਪਣੇ ਦਲਿੱਦਰ ਨੂੰ ਗਰੀਬੀ ਨੂੰ ਦੂਰ ਕਰਨ ਲਈ, ਤਿਉਂ ਹੱਥ ਮੋਹ ਚਾਹਤ ਚਿਤ ਚੈਨ, ਉਹ ਯਤਨ ਕਰਦਾ ਨਾ ਵੀ ਮੇਰੀ ਗਰੀਬੀ ਦੂਰ ਹੋ ਜਾਏ, ਕਹਿੰਦੇ ਉਸੇ ਤਰ੍ਹਾਂ ਇਹ ਤਪਸਵੀ ਆਪਣੇ ਹਿਰਦੇ ਚੋਂ ਮੋਹ ਤੇ ਹਿਰਦੇ ਦੇ ਜਿਤਨੇ ਵਿਕਾਰ ਨੇ ਉਹਨਾਂ ਨੂੰ ਤਿਆਗਣ ਵਾਸਤੇ ਯਤਨ ਕਰਦੇ ਹਨ, ਔਰ ਇਹਨਾਂ ਦੇ ਚਿੱਤ ਨੂੰ ਭਾਰੀ ਚੈਨ ਪ੍ਰਾਪਤ ਹੈ, ਸ਼ਾਂਤੀ ਪ੍ਰਾਪਤ ਹੈ। ਉੱਤਮ ਜਿਨਹੋ ਕਾਮਨਾ ਮਨ ਮਹਿ, ਇਹਨਾਂ ਦੇ ਮਨ ਵਿੱਚ ਉੱਤਮ ਕਾਮਨਾ ਹੈ। ਤਿਨ ਤਪਸਨ ਕੋ ਤੇ ਬਨ ਬਾਸ, ਇਹੋ ਜਿਹੜੇ ਤਪਸਵੀ ਨੇ ਇਸ ਜੰਗਲ ਚ ਵਸਦੇ ਹਨ, ਜਨਮ ਮਰਨ ਜਿਨ ਕਬਹੂ ਨਾ ਹੋਏ, ਇਹਨਾਂ ਦਾ ਨਾ ਮੁੜ ਕੇ ਕਦੇ ਜਨਮ ਹੋਣਾ ਨਾ ਮਰਨ ਹੋਣਾ। ਫੁਨ ਗੇ ਗਿਆਨ ਅਗਿਆਨ ਬਿਨਾਸ਼, ਇਹ ਜੋ ਗੇ ਹੈ ਜਿਸ ਨੂੰ ਜਾਣਨਾ ਉਸ ਨੂੰ ਜਾਣ ਚੁੱਕੇ ਹਨ, ਔਰ ਇਹਨਾਂ ਦੇ ਅੰਦਰੋਂ ਅਗਿਆਨ ਦਾ ਵਿਨਾਸ਼ ਹੋ ਚੁੱਕਾ ਹੈ। ਪੁੰਨ ਅਸ਼ੇਸ਼ ਲੇਸ਼ ਜਿਨ ਪਾਪ ਨਾ, ਇਹਨਾਂ ਦੇ ਅੰਦਰ ਪੁੰਨ ਵੀ ਨਹੀਂ ਰਹੇ ਤੇ ਪਾਪਾਂ ਦਾ ਵੀ ਲੇਸ਼ ਨਹੀਂ ਰਿਹਾ, ਯਾਨੀ ਕਿ ਪਾਪ ਪੁੰਨ ਦੋਨਾਂ ਤੋਂ ਹੀ ਰਹਿਤ ਹੋ ਗਏ ਹਨ।
ਖਾਪ ਬੇਕਾਰ ਨ ਥਾਪ ਪ੍ਰਕਾਸ਼। ਜਿਹਨਾਂ ਨੇ ਆਪਣੇ ਅੰਦਰੋਂ ਵਿਕਾਰਾਂ ਦਾ ਨਾਸ਼ ਕਰ ਦਿੱਤਾ ਹੈ ਔਰ ਵਿਕਾਰਾਂ ਤੋਂ ਰਹਿਤ ਹੋ ਕੇ ਕੇਵਲ ਗਿਆਨ ਦੇ ਪ੍ਰਕਾਸ਼ ਸਹਿਤ ਸੰਪੂਰਨ ਹਨ। ਬੇਤ ਰਾਗ ਬੜ ਭਾਗ ਸੁਪਾਵਨ। ਜਿਹਨਾਂ ਦੇ ਅੰਦਰੋਂ ਰਾਗ ਦੁਵੈਸ਼ ਮੁੱਕ ਚੁੱਕਾ ਹੈ, ਬੇਤ ਰਾਗ ਸਾਧੂ ਹੋ ਚੁੱਕੇ ਨੇ, ਵੱਡਿਆਂ ਭਾਗਾਂ ਵਾਲੇ ਹਨ, ਪਾਵਨ ਹਨ। ਅਸ ਪੁਰਸ਼ੋਤਮ ਪਰਮ ਨਿਵਾਸ। ਐਸਾ ਜੋ ਪੁਰਸ਼ੋਤਮ ਅਕਾਲ ਪੁਰਖ ਪਰਮੇਸ਼ਰ ਦੇ ਪਿਆਰੇ ਨੇ ਜਿਹੜੇ, ਉਹ ਇੱਥੇ ਨਿਵਾਸ ਰੱਖਦੇ ਨੇ, ਉਹ ਇੱਥੇ ਰਹਿੰਦੇ ਹਨ। ਤਿਨਕੇ ਬੜ ਮਹੰਤ ਹੋਏ ਬਸ ਹੈ। ਇਹ ਜਿੰਨੇ ਤਪਸਵੀ ਨੇ, ਇਹਨਾਂ ਸਾਰਿਆਂ ਤਪਸਵੀਆਂ ਦੇ ਮਹੰਤ ਹੋ ਕੇ, ਇਹਨਾਂ ਸਾਰਿਆਂ ਦੇ ਮੁਖੀ ਹੋ ਕੇ ਉੱਥੇ ਜਿਹੜੇ ਵਸ ਰਹੇ ਨੇ, ਉਹ ਨੇ ਦੁਸ਼ਟ ਦਮਨ ਜੀ। ਪਰਮੇਸ਼ਰ ਹੀ ਆਇਆ ਦੁਸ਼ਟ ਦਮਨ ਬਣ ਕੇ। ਕਹਿੰਦੇ ਨਾ ਸਾਰਿਆਂ ਰਿਸ਼ੀਆਂ ਮੁਨੀਆਂ ਦੇ ਮਹੰਤ ਬਣ ਕੇ ਉੱਥੇ ਵਸ ਰਹੇ ਨੇ। ਕਠਨ ਕਰਤ ਤਪ ਸ਼ੰਭੂ ਸਮਾਨ। ਕਠਨ ਤਪੱਸਿਆ ਕਰ ਰਹੇ ਨੇ, ਬੜੀ ਭਾਰੀ ਕਰੜੀ ਤਪੱਸਿਆ ਕਰ ਰਹੇ ਹਨ। ਰੋਕ ਰਖੀ ਕੋ ਨੀਕ ਬਿਦ ਪ੍ਰਭੂ। ਕਹਿੰਦੇ ਦੁਸ਼ਟ ਦਮਨ ਜੀ ਐਸੇ ਸਾਧਨਾ ਚ ਬੈਠੇ ਨੇ ਕਿ ਆਪਣੀਆਂ ਸਾਰੀਆਂ ਇੰਦਰੀਆਂ ਨੂੰ ਰੋਕ ਕੇ ਕੇਵਲ ਪ੍ਰਭੂ ਦੀ ਆਰਾਧਨਾ ਵਿੱਚ ਹੈਣ, ਤਾਂ ਆਪ ਹੀ ਪ੍ਰਭੂ ਰੂਪ ਹੀ ਤੇ ਆਪਣੇ ਨਿਜ ਰੂਪ ਨੂੰ ਆਰਾਧਦੇ ਹਨ, ਧਿਆਉਂਦੇ ਹਨ। ਉਰਦ ਕਰੇ ਇੱਕ ਪਦ ਜੁਗ ਪਾਨ। ਕਹਿੰਦੇ ਇੱਕ ਪੈਰ ਦੇ ਉੱਤੇ ਖਲੋਤੇ ਨੇ, ਦੋਵੇਂ ਹੱਥ ਉਤਾਂਹ ਨੂੰ ਆਕਾਸ਼ ਵਾਲੇ ਪਾਸੇ ਸਿਰ ਤੋਂ ਉੱਪਰ ਕਰਕੇ ਜੋੜੇ ਹੋਏ ਨੇ। ਜਿਮ ਗਿਰ ਪਰ ਤਰ ਸਥਿਰ ਸਿਸਰ ਉਤ। ਕਹਿੰਦੇ ਏਦਾਂ ਅਡੋਲ ਖਲੋਤੇ ਨੇ, ਕਹਿੰਦੇ ਜਿਵੇਂ ਕਿਸੇ ਪਹਾੜ ਦੇ ਸਿਖਰ ਤੇ ਕੋਈ ਦਰਖਤ ਖੜਾ ਹੁੰਦਾ ਨਾ ਅਡੋਲ, ਏਦਾਂ ਖੜੇ ਹਨ। ਤਿਮ ਰਹਿ ਅਚਲ ਹਿਰਦਾ ਦ੍ਰਿੜ ਠਾਨ। ਅਚਲ ਹੋ ਕੇ ਖਲੋਤੇ ਰਹਿੰਦੇ ਨੇ ਔਰ ਹਿਰਦਾ ਬੜਾ ਦ੍ਰਿੜ ਪ੍ਰਪੱਤ ਹੈ। ਮਨੋ ਕਮਲ ਪਰ ਚਤੁਰ ਬਦਨ ਥਿਤ। ਕਹਿੰਦੇ ਏਦਾਂ ਅਡੋਲ ਖੜੇ ਨੇ ਦੁਸ਼ਟ ਦਮਨ ਜੀ, ਕਹਿੰਦੇ ਮਾਨੋ ਜਿਵੇਂ ਬ੍ਰਹਮਾ ਜੀ ਕਮਲ ਫੁੱਲ ਤੇ ਬਹਿੰਦੇ ਆ ਨਾ, ਚਾਰ ਮੂੰਹਾਂ ਵਾਲੇ ਅਡੋਲ ਹੀ ਬੈਠੇ ਹੁੰਦੇ ਆ। ਕਹਿੰਦੇ ਏਦਾਂ ਸਮਾਨ ਖੜੇ ਹਨ। ਤਪ ਕੋ ਤਪ ਹੈ ਮਹਿਤ ਸਵਧਾਨ। ਭਾਰੀ ਤਪੱਸਿਆ ਕਰ ਰਹੇ ਨੇ, ਸਾਵਧਾਨ ਹਨ। ਅਮਿਖ ਸ਼ੋਸ਼ਕ ਦਿਖਤ ਤਮਨੀ ਗਨ। ਸਰੀਰ ਦਾ ਜਿਹੜਾ ਮਾਸ ਹੈ ਉਹ ਸੁੱਕ ਚੁੱਕਾ ਹੈ, ਸਰੀਰ ਦੀਆਂ ਜਿਹੜੀਆਂ ਧਮਨੀਆਂ ਨੇ ਨਾੜੀਆਂ ਨੇ ਉਹ ਦਿਸਦੀਆਂ ਨੇ ਸੁੱਕੀਆਂ ਹੋਈਆਂ। ਤੇਜ ਪ੍ਰਤਾਪ ਦਸੋ ਦਿਸ ਛਾਏ। ਸਰੀਰ ਦਾ ਮਾਸ ਸੁੱਕਾ ਹੋਇਆ, ਨਾੜੀਆਂ ਧਮਨੀਆਂ ਦਿਸ ਰਹੀਆਂ ਨੇ, ਪਰ ਅੰਦਰੋਂ ਤੇਜ ਇੰਨਾ ਜ਼ਿਆਦਾ ਹੈ ਵੀ ਉਹ ਤੇਜ ਸਾਰੇ ਪਾਸੇ ਫੈਲਿਆ ਹੋਇਆ। ਦਸੋਂ ਦਿਸ ਛਾਏ, ਦਸਾਂ ਦਿਸ਼ਾਵਾਂ ਵਿੱਚ ਇਹ ਤੇਜ। ਖਾਲਸਾ ਜੀ ਇਹ ਤੇਜ ਸਾਧਕ ਹੀ ਮਹਿਸੂਸ ਕਰ ਸਕਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧਕ ਮਹਿਸੂਸ ਕਰ ਸਕਦੇ ਹੈ, ਨਸ਼ਰਦਕ ਨਹੀਂ, ਉਹਨਾਂ ਵਾਸਤੇ ਤਾਂ ਗੱਲਾਂ ਹੀ ਨੇ। ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਸੱਚਾ ਸੌਦਾ ਕਰਨ ਗਏ ਨੇ ਨਾ ਚੂੜਕਾਣੇ ਦੀ ਮੰਡੀ 'ਚ, ਉੱਥੇ ਵੀ ਬੜੇ ਬੜੇ ਤਪਸਵੀ ਬੈਠੇ ਹੈ। ਉਹਨਾਂ ਵਿੱਚੋਂ ਜਿਹੜਾ ਉਹਨਾਂ ਸਾਰੇ ਤਪਸਵੀਆਂ ਦਾ ਮੁਖੀ ਸੀ, ਉਹਦਾ ਨਾਂ ਸੀ ਸੰਤ ਰੈਣ। ਮਹਾਰਾਜ ਜੀ ਨੇ ਭੋਜਨ ਤਿਆਰ ਕਰਾ ਕੇ ਜਦੋਂ ਛਕਾਇਆ ਨਾ ਸਭ ਨੂੰ, ਤੇ ਕੁਝ ਸਮਾਂ ਮਹਾਰਾਜ ਜੀ ਸੰਤ ਰੈਣ ਜੀ ਕੋਲ ਬੈਠੇ। ਸੰਤ ਰੈਣ ਆਪ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੀ ਹੁਣ ਤੁਸੀਂ ਜਾਓ। ਸਤਿਗੁਰੂ ਜੀ ਆ ਗਏ, ਜਿਹੜੇ ਉਹਦੇ ਚੇਲੇ ਸੀ ਸੰਤ ਰੈਣ ਦੇ, ਜਿਹੜੇ ਹੋਰ ਤਪੱਸਵੀ ਉੱਥੇ ਬੈਠੇ ਸਾਧਨਾ ਕਰਨ ਵਾਲੇ, ਉਹ ਕਹਿਣ ਲੱਗੇ, ਸੰਤ ਰੈਣ ਜੀ ਤੁਸੀਂ ਮਹਾਰਾਜ ਜੀ ਮੰਤ ਜੀ ਬੜੇ ਖੁਸ਼ਕ ਸੁਭਾਅ ਵਾਲੇ ਹੋ, ਵੀ ਉਹਨਾਂ ਨੇ ਇੰਨੀ ਸੇਵਾ ਕੀਤੀ ਹੈ, ਲੰਗਰ ਛਕਾਇਆ ਆਪਾਂ ਨੂੰ, ਤੇ ਤੁਸੀਂ ਉਹਨਾਂ ਨੂੰ ਕੋਲ ਬੈਠਣ ਦੀ ਬਜਾਏ ਕਹਿਣ ਦੇ ਕਹਿਣ ਲੱਗੇ ਵੀ ਉੱਠ ਕੇ ਜਾਓ ਜੀ ਹੁਣ ਤੁਸੀਂ, ਵੀ ਇਹਦਾ ਕੀ ਮਤਲਬ ਹੈ। ਕਹਿਣ ਲੱਗੇ ਵੀ ਉਹ ਜੋ ਆਏ ਸਨ ਨਾ, ਉਹਨਾਂ ਦਾ ਤੇਜ ਇੰਨਾ ਸੀ ਵੀ ਮੇਰੇ ਕੋਲੋਂ ਬਰਦਾਸ਼ਤ ਨਹੀਂ ਸੀ ਹੋ ਰਿਹਾ, ਸਹਿਣ ਨਹੀਂ ਸੀ ਹੋ ਰਿਹਾ। ਮੈਂ ਤਦੇ ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਜੀ ਤੁਸੀਂ ਜਾਓ। ਇਸ ਤੇਜ ਨੂੰ ਹੁਣ ਕੇਵਲ ਸਾਧਕ ਆਪਣੇ ਅੰਦਰ ਮਾਣ ਸਕਦਾ, ਦੂਸਰੇ ਨੂੰ ਕਿਵੇਂ ਪਤਾ ਲੱਗ ਸਕਦਾ ਹੈ? ਦੂਸਰੇ ਵਾਸਤੇ ਤਾਂ ਨਾ ਹੀ ਕਿਸੇ ਦੂਸਰੇ ਨੂੰ ਦੱਸ ਹੋ ਸਕਦਾ, ਕਿਉਂਕਿ ਗੂੰਗੇ ਵਾਲਾ ਗੁੜ ਹੈ ਨਾ, ਗੂੰਗਾ ਖਾ ਲੇ ਦੱਸ ਨਹੀਂ ਸਕਦਾ, ਇਹ ਸਮੱਸਿਆ ਹੈ। ਹੁਣ ਇੱਥੇ ਕਹਿਣ ਲੱਗੇ ਵੀ ਸਰੀਰ ਭਾਵੇਂ ਧਮਨੀਆਂ ਦਿਸਦੀਆਂ ਨੇ, ਨਾੜੀਆਂ ਦਿਸਦੀਆਂ, ਮਾਸ ਸੁੱਕਾ ਹੋਇਆ, ਤਨ ਸੁੱਕਾ ਪਿੰਜਰ ਥੀਆ ਵਾਲੀ ਸਰੀਰ ਦੀ ਹਾਲਤ ਹੈ, ਪਰ ਤੇਜ ਇੰਨਾ ਹੈ ਅੰਦਰ
ਵੀ ਉਹ ਤੇਜ ਦਸਾਂ ਦਿਸ਼ਾਵਾਂ ਵਿੱਚ ਛਾਇਆ ਹੋਇਆ ਹੈ। ਜਿਮ ਗ੍ਰੇਖਮ ਮਧਿਆਨ ਭਾਨ ਹੋਏ, ਜਿਵੇਂ ਗ੍ਰੇਖਮ ਰੁੱਤ ਹੁੰਦੀ ਨਾ ਗਰਮੀ ਦੀ ਤੇ ਜੇਠ ਹਾੜ੍ਹ ਦੀ ਗਰਮੀ, ਤੇ ਦੁਪਹਿਰ ਜਿਹੜਾ ਵੇਲਾ ਹੁੰਦਾ ਉਦੋਂ ਕਦੇ ਸੂਰਜ ਦੀ ਤਪਸ਼ ਜਿਹੜੀ ਹੁੰਦੀਆਂ ਨਾ ਲੂ, ਉਹ ਇੰਨੀ ਜ਼ਿਆਦਾ ਸਰੀਰ ਨੂੰ ਚੁੱਭਦੀ ਹੈ। ਦਰਪਤ ਚਿਤ ਸਭ ਸਹਿਨਾ ਸਕਾਏ, ਉਸ ਲੂ ਤੋਂ ਸਾਰੀ ਬਚਦੇ, ਕਦੇ ਸੱਜੇ ਖੱਬੇ ਛਾਂ ਲੱਭਦੇ ਵੀ ਕਿਤੇ ਮਾੜੀ ਮੋਟੀ ਮਿਲ ਜੇ ਸਹੀ, ਉਹ ਜਾਂਦੇ ਨਹੀਂ ਹਨ ਉਹਦੇ ਸਾਹਮਣੇ। ਕਹਿੰਦੇ ਇਹੋ ਜਿਹਾ ਤੇਜ ਹੈ ਮਹਾਰਾਜ ਜੀ ਦਾ, ਉਹ ਜਿੰਨੇ ਰਿਸ਼ੀ ਮੁਨੀ ਤਪਸਵੀ ਉੱਥੇ ਤਪ ਕਰਦੇ ਨੇ ਨਾ, ਉਹ ਸਾਰੇ ਮਹਾਰਾਜ ਜੀ ਤੋਂ ਭੈ ਭੀਤ ਹੋ ਕੇ ਦੂਰ ਰਹਿੰਦੇ ਆ, ਸਤਿਗੁਰਾਂ ਦੇ ਨੇੜੇ ਨਹੀਂ ਆਉਂਦੇ। ਅਗਨੀ ਮਨ ਹੋਆ ਤੁਮ ਪ੍ਰਕਾਸ਼ਿਤ, ਇੰਨਾ ਤੇਜ ਹੈ ਵੀ ਉਹਦੀਆਂ ਉਦਾਹਰਣਾਂ ਹੁਣ ਸਥੂਲ ਚੀਜ਼ਾਂ ਨਾਲ ਹੀ ਦੇ ਕੇ ਸਮਝਾਓ ਤੇ ਸਮਝ ਆਉਂਦੀ ਹੈ। ਉਦਾਹਰਣ ਸਥੂਲ ਵਸਤੂ ਦੀ ਉਦਾਹਰਣ ਦੇ ਕੇ ਸਮਝ ਪੈਂਦੀ ਹੈ, ਵੈਸੇ ਉਹਦੇ ਤੋਂ ਵੀ ਅਲੌਕਿਕ ਖੇਡ ਹੀ ਹੈ ਕੋਈ। ਕਹਿੰਦੇ ਏਦਾਂ ਜਾਪਦਾ ਜਿਵੇਂ ਧੂੰਏ ਤੋਂ ਬਿਨਾਂ ਅਗਨੀ ਬਲ ਰਹੀ ਹੈ, ਜਿਹੜਾ ਤੇਜ ਹੈ ਨਾ ਸਰੀਰ ਦਾ, ਕਹਿੰਦੇ ਧੂੰਏ ਤੋਂ ਬਿਨਾਂ ਅਗਨੀ ਦੇ ਸਮਾਨ ਪ੍ਰਚੰਡ ਨਜ਼ਰ ਆਉਂਦਾ ਹੈ। ਅਗਰੈ ਆਏ ਨਾ ਕੋਈ ਥਿਰਾਏ, ਕੋਈ ਉਹਨਾਂ ਦੇ ਸਾਹਮਣੇ ਆ ਕੇ ਖਲੋ ਨਹੀਂ ਸਕਦਾ ਦੁਸ਼ਟ ਦਮਨ ਜੀ ਦੇ, ਇੰਨਾ ਤੇਜ ਹੈ ਵੀ ਕਿਸੇ ਦੇ ਕੋਲ ਇੰਨਾ ਤਾਣ ਨਹੀਂ ਹੈ, ਜਾਂ ਕਹਿ ਲਈ ਇਤਨੀ ਸਾਧਨਾ ਨਹੀਂ ਹੈ ਕਿ ਉਹਨਾਂ ਦੇ ਕੋਲ ਆ ਕੇ ਕੋਈ ਖਲੋ ਸਕੇ। ਬ੍ਰਹਮ ਲੋਕ ਲੋ ਤੇਜ ਤਪਨ ਕਹੋ, ਇਸ ਤਪਸਵੀ ਦਾ ਤੇਜ ਬ੍ਰਹਮ ਲੋਕ ਤੱਕ ਪਹੁੰਚਿਆ ਹੈ। ਬਿਥਰਿਓ ਜਹ ਕਹਿ ਦੁਸ਼ੈ ਸੁਭਾਏ, ਔਰ ਕਹਿੰਦੇ ਤੇਜ ਜਿਹੜਾ ਦੇਵਤਿਆਂ ਕੋਲੋਂ ਵੀ ਬਰਦਾਸ਼ਤ ਨਹੀਂ ਹੋਇਆ, ਉਹ ਵੀ ਇੱਕ ਵਾਰੀ ਥਰਹਰਾ ਉੱਠੇ ਹਨ, ਕੰਬ ਉੱਠੇ ਹਨ। ਜੇਤਿਓ ਮਨ ਹੋਏ ਧਿਆਨ ਪੁਰਾਇਣ, ਕਹਿੰਦੇ ਆਪਣਾ ਮਨ ਜਿੱਤ ਲਿਆ ਹੈ ਦੁਸ਼ਟ ਦਮਨ ਜੀ ਨੇ, ਧਿਆਨ ਪੁਰਾਇਣ ਹੋਏ ਹੋਏ ਨੇ। ਕਿਸ ਦੇ ਧਿਆਨ? ਹਾਂਜੀ ਦੱਸਦੇ ਨੇ, ਕਰਤਾ ਪੁਰਖ ਸਾਥ ਲਿਵ ਲਾਏ, ਕਰਤਾ ਪੁਰਖ ਦੇ ਨਾਲ ਆਪਣੀ ਲਿਵ ਲਾਈ ਹੋਈ ਹੈ, ਕਰਤਾ ਪੁਰਖ ਨਾਲ ਆਪਣਾ ਧਿਆਨ ਜੋੜਿਆ ਹੋਇਆ ਹੈ। ਸਰਬ ਜੋਤ ਕੀ ਜੋਤ ਉਦੋ ਤੱਕ, ਜਿਹੜੀ ਸੰਸਾਰ ਦੀਆਂ ਸਾਰੀਆਂ ਜੋਤਾਂ ਨੂੰ ਪ੍ਰਕਾਸ਼ਣ ਵਾਲੀ ਪਰਮੇਸ਼ਰ ਦੀ ਜੋਤ ਹੈ। ਅਸ ਸਰੂਪ ਮੈਂ ਰਹੇ ਸਮਾਏ, ਐਸੇ ਸਰੂਪ ਚ ਦੁਸ਼ਟ ਦਮਨ ਜੀ ਸਮਾਏ ਹੋਏ ਹਨ। ਇਕ ਰੂਪ ਹੋਏ ਤਨ ਸ਼ੁੱਧ ਬਿਸਰੇ, ਕਹਿੰਦੇ ਇੱਕ ਰੂਪ ਹੀ ਹੋ ਗਏ ਨੇ। ਕਲਗੀਧਰ ਜੀ ਨੇ ਆਪ ਲਿਖੇ ਨੇ ਬਚਨ ਬਚਿੱਤਰ ਨਾਟਕ ਵਿੱਚ, ਦਵੈਤੇ ਇਕ ਰੂਪ ਹਵੈ ਗਯੋ, ਇਹ ਬਿਦ ਕਰਤ ਤਪਸਿਆ ਭਯੋ, ਦਵੈਤੇ ਇਕ ਰੂਪ ਹਵੈ ਗਯੋ। ਕਹਿੰਦੇ ਦੋ ਤੋਂ ਇੱਕ ਰੂਪ ਹੋ ਚੁੱਕੇ ਹਨ, ਸਰੀਰ ਦੀ ਸ਼ੁੱਧ ਭੁੱਲ ਗਈ ਹੈ। ਪਾਰ ਬ੍ਰਹਮ ਪਰਮੇਸ਼ਵਰ ਪਾਏ, ਪਾਰ ਬ੍ਰਹਮ ਪਰਮੇਸ਼ਵਰ ਦੇ ਸਰੂਪ ਨੂੰ ਪ੍ਰਾਪਤ ਕਰ ਲਿਆ ਹੈ। ਬੀਤੇ ਬਰਖ ਅਸੰਖ ਏਕ ਭੈ ਮੂਰਤ, ਤਪ ਕੇ ਤਨੂ ਸੁਹਾਏ, ਬੀਤੇ ਬਰਖ ਅਸੰਖ ਏਕ ਭੈ ਮੂਰਤ, ਤਪ ਕੀ ਤਨੂ ਸੁਹਾਏ। ਕਹਿੰਦੇ ਅਸੰਖ ਸਾਲ ਬੀਤ ਗਏ ਨੇ, ਗਿਣਤੀ ਕੋਈ ਨੀ ਸਾਲ ਕਿੰਨੇ ਬੀਤ ਗਏ ਨੇ, ਅਸੰਖ ਦਾ ਮਤਲਬ ਗਿਣਤੀ ਨਹੀਂ ਹੈ, ਕਿੰਨੇ ਸਾਲ ਬੀਤ ਗਏ ਨੇ, ਏਕ ਮੂਰਤ ਇੱਕੋ ਮੂਰਤ ਹੋ ਗਏ ਨੇ ਪਰਮੇਸ਼ਰ ਦੀ। ਤਪ ਕੀ ਤਨੂ ਸਹਾਏ, ਕਹਿੰਦੇ ਮਾਨੋ ਤਪੱਸਿਆ ਨਹੀਂ ਰੂਪ ਧਾਰਨ ਕਰ ਲਿਆ ਸਰੀਰ ਦਾ ਦੁਸ਼ਟ ਦਮਨ ਜੀ ਦਾ। ਹੁਣ ਜਦੋਂ ਦੇਵਤਿਆਂ ਵਿੱਚ ਵੀ ਇਹ ਤੇਜ ਨਾ ਝੱਲਿਆ ਗਿਆ, ਫਿਰ ਉਹ ਬ੍ਰਹਮਾ ਜੀ ਕੋਲ ਗਏ ਤੇ ਬ੍ਰਹਮਾ ਜੀ ਦੱਸ ਰਹੇ ਨੇ ਕਿ ਕੌਣ ਹਨ। ਦੁਸ਼ਟ ਦਮਨ ਜੀ ਦੀ ਸਾਰੀ ਕਥਾ ਮਹਾਂ ਕਵੀ ਭਾਈ ਸੰਤੋਖ ਸਿੰਘ ਜੀ ਵਰਣਨ ਕਰ ਰਹੇ ਨੇ, ਉਹ ਆਪ ਜੀ ਅਗਲਿਆਂ ਪ੍ਰਸੰਗਾਂ ਵਿੱਚ ਸਰਵਣ ਕਰੋਗੇ। ਗੁਰੂ ਪਾਤਸ਼ਾਹ ਦਾ ਜਸ ਕਰਦਿਆਂ ਹੋਈਆਂ ਫੁੱਲਾਂ ਚੁੱਕਾਂ ਦੀ ਖੇਮਾ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
चुत हे पार ब्रह्म हे पूरन हे सर्ब मैं हे संगी हे निरंकार हे गोविंद हे गुण निधान हे अपरंपर हर हरे सदा संग हे धाराया धार हे ठाकुर हो दास रो मैं निर्गुण गुण नहीं कोई नानक दीजै नाम दान राखो ही है परो आए प्रभ शरणागति कृपा निध दयाल एक अखर हर मन बस्त नानक हो तो निहाल वाहे गुरु नाम जहाज है चढ़े सो तरे पार जो शरदा कर से बंदे पारे उतारन हार वाहे गुरु नाम जहाज है